जस टीवी देख रहे हो तुसीं, मैं केपी सिंह तुहाडा स्वागत करदा। देश भर में नागरिकता सोध कानून के खिलाफ मुजाहरे हो रहे हैं। ये मुजाहरे देश के कई हिस्सों में हो रहे हैं। तो इस इन्होंने मुजाहरों के हिंसक प्रदर्शन जिहड़ा वो चिंता का विषय बनया होया। वार बार सारे मंचों तो अपील की जा रही है कि शांति बनाए रखो, पर उस शांति की अपील का असर क्यों नहीं हो रहा, जां असर हो रहा तो कितना हो रहा, तो असर जे नहीं हो रहा तो क्यों नहीं हो रहा। बहुत सारे यहोजे सवाल हैगे आ, पर इस सब दे विचाले सुकून आ जिहड़ा वो पूरे भारत का लुटिया जा चुकिया है। तो असी एक सवाल करना है, नागरिकता सोध कानून क्यों लुटिया सुकून। CAA ते कलेश है, तो अज बहस क्यों कर रहे हैं। टू द पॉइंट टू तुम पॉइंट टू पॉइंट दस दिए, CAA विरुद्ध देश के बहुते हिस्सों में मुजहरे जारी है। दिल्ली में जामिया हिंसा तो बाद रोस होर वध्या। सीलमपुर जाफराबाद च हिंसक प्रदर्शन होया, मुजाहराकारियों रोकने लिए हंझू गैस के गोले दागे गए हैं। दिल्ली के मुजाहरे हुए हैं। जामिया हिंसा से सुप्रीम कोर्ट ने सुनवाई तो इनकार किया, कहते जो हाई कोर्ट को पहला जाओ तुम। तो विरोधी धिर का वफद है इस विचाले राष्ट्रपति को मिले। तो इधर प्रधानमंत्री मोदी ने कांग्रेस अगे पाकिस्तानी नागरिकता देने की चुनौती देती है। तो इस अलावा होर भी दो चुनौतियां दीतिया है, बड़िया चुनौतियां। पंजाब कैप्टन अमरिंदर सिंह के बयान के खिलाफ भाजपा ने अर्थी फूक मुजाहरे किए हैं। तो सब के विचाले पुलिस कार्रवाई चलती पी है जामिया हिंसा के मामले में, जिद कुछ लोग गिरफ़्तार किए गए। तीन तस्वीर तुम दिखा रहे हैं, तीन तस्वीर के नाल आगाज़ करा कि ये दिल्ली में जामिया हिंसा हुई है, तो पंजाब रोस मुजाहरे हुए हैं। ये तीन यूनिवर्सिटी जड़िया पंजाब दे अमृतसर ते पटियाला, जिथे पटियाला विच पंजाबी यूनिवर्सिटी है, तो अमृतसर दे विच श्री गुरु नानक देव यूनिवर्सिटी है। तो विचली तस्वीर है पंजाब यूनिवर्सिटी चंडीगढ़ जिहड़ी पंजाब हरियाणा की राजधानी है। इत्थे भी रोस मुजाहरे हुए है। ये रोस मुजाहरे शांतिपूर्वक रहे हैं, पर यह सब दे विचाले आवाज़ एको उठी है कि नागरिकता सोध कानून है जिहड़ा वो लियांदा क्यों गया। ये तीन यूनिवर्सिटी विच सवाल जो चुकया गया है, तो सारे सवालों के विचाले सवाल यह भी हैगा कि जिहड़ा विद्यार्थियों को कटापा चाढ़िया है गया हैगा, किते वो पुलसिया का पुट्ठा तो नहीं पै गया। ये सवाल इस इन्हां तीन तस्वीरों के विचाले अपने आप पुछ रहा पूरा मुल्क, क्योंकि जो यूथ है जिहड़ा वो सड़कों पर उतरिया हो तो फिर सवाल वड्डे हो जाते हैं। तो वड्डा सवाल एको पुछा गया इस डिबेट के, वड्डा सवाल यह पूछा जाएगा नागरिकता कानून के मसले पर कानून धज्जियां कौन उड़ा रहा है। इस सवाल पर बहस करा पैनल साडा मौजूद है, तुहाडा तारफ करा रहा मोहम्मद खाली पोलीटिकल एनालिस्ट के तौर पर साडा मौजूद ने। मोहम्मद खाली तुहाडा बहुत स्वागत है। डॉक्टर वेजरे पी सुनवारिया भारतीय जनता पार्टी बुला रहे, सुनवारिया साहब तुहाडा बहुत स्वागत। नीना मित्तल आम आदमी पार्टी के ने, नीना मित्तल तुहाडा बहुत स्वागत है। गुरमनीत सिंह मांगट कांग्रेस से बुला रहे, मांगट साहब तुहाडा बहुत स्वागत। राजीव गुदारा स्वराज इंडिया के बुला रहे हैं, हरियाणा के इंचार्ज ने। राजीव गुदारा तुहाडा बहुत स्वागत है। सब तो पहले स्वागत सुनवारिया साहब तुहानू पुछाऊंगा। सुनवारिया साहब जी, मुख्यमंत्री ने अपील करके देख ली, प्रधानमंत्री साहब ने अपील करके देख ली, अपील का असर क्यों नहीं हो रहा। KP जी, आज जिहड़ा तुसी टॉपिक छेड़िया है कि कानून विच जिहड़ी संशोधन किया उहदी कानूनी धज्जियां कौन उड़ा रहा है, मैं क्लीयरली कैटेगोरिकली कह रहा है कि जिहड़ा विपक्ष जिहदे कोल कोई मुद्दा नहीं है वो कानूनी धज्जियां उड़ाने नूं सारे इकट्ठे हो गए। यह जिहड़ा बिल 1955 बिल थी उहदे अमेंडमेंट विच आया, जिदे देखो 1947 अपनी कंट्री के दो हिस्से सिर्फ धर्म के आधार पर किए गए सी, इत्थे मुसलमान चले गए इधर आ गए हिंदू आ गए। उत्थे इन्ने साल ताई कितनी तकलीफ जिहड़ी माइनॉरिटी। साहब तुहाडे फैक्ट क्लीयर है, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਉਧਰ ਮੁਸਲਮਾਨ ਚਲੇ ਗਏ ਤੇ ਹਿੰਦੂ ਆ ਗਏ, ਨਹੀਂ ਮੈਂ ਫੈਕਚੁਅਲੀ ਰੋਂਗ, ਨਹੀਂ ਤੁਹਾਡੇ ਫੈਕਟ ਕਲੀਅਰ ਸੁਣਾਰੇ ਸਾਹਿਬ, ਨਹੀਂ ਨਹੀਂ ਮੈਂ ਇੱਕ ਚੀਜ਼ ਸਮਝਾ ਦੂੰ, ਆਪਾਂ ਫੈਕਟਸ ਦੇ ਮਾਮਲੇ 'ਚ ਗੁੰਮਰਾਹ ਨਾ ਕਰੀਏ। ਨਹੀਂ ਨਹੀਂ ਮੈਂ ਕਹਿ ਰਿਹਾ ਕਿ ਇਹ ਧਰਮ ਤੇ ਆਧਾਰ ਇੱਥੇ ਜਿੰਨੇ ਵਸਦੇ ਪਏ ਸਾਰੇ ਹਿੰਦੂ ਆ। ਨਹੀਂ ਮੈਂ ਕਹਿ ਰਿਹਾ ਜਿਹੜੇ ਧਰਮ ਤੇ ਆਧਾਰ ਤੇ ਬਟਵਾਰਾ ਹੋਇਆ ਸੀ ਤਾਂ ਉਹ ਬਟਵਾਰੇ ਦੇ ਇਮੀਡੀਏਟ ਬਾਅਦ ਮਹਾਤਮਾ ਗਾਂਧੀ ਨੇ ਕਿਹਾ ਸੀ। ਨਹੀਂ ਇੱਕ ਮਿੰਟ ਸੁਣਾਰੇ ਸਾਹਿਬ, ਧਰਮ ਆਧਾਰ ਤੇ ਬਟਵਾਰਾ ਹੋਇਆ ਸੀ? ਮੈਂ ਬਿਲਕੁਲ ਧਰਮ ਦੇ ਆਧਾਰ ਤੇ, ਬਿਲਕੁਲ ਧਰਮ ਦੇ ਆਧਾਰ ਤੇ ਬਟਵਾਰਾ ਹੋਇਆ ਸੀ, ਕੋਈ ਦੋ ਰਾਏ ਨਹੀਂ ਹੈ। ਨਹੀਂ ਇਹ ਤੁਹਾਡੀ ਨਿੱਜੀ ਰਾਏ ਹੈ ਜਾਂ ਜੋ ਕੁਝ 47 ਚ ਹੋਇਆ ਸੀ ਉਹ ਤੁਸੀਂ ਪੱਖ ਪੇਸ਼ ਕਰ ਰਹੇ ਹੋ? ਜਿਨ੍ਹਾਂ ਨੇ ਧਰਮ ਤੇ ਆਧਾਰ ਤੇ ਇਸ ਠੀਕ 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 ਇੱਕ ਮਿੰਟ ਖਾਲੀ ਸਾਹਿਬ, ਸਿਆਸਤ ਆਪਣੀ ਜਗ੍ਹਾ ਸਿਆਸਤ ਹੁਣ ਹੋਊਗੀ ਇਸ ਬਿਆਨ ਤੇ ਵੀ ਹੋਊਗੀ, ਪਹਿਲਾਂ ਮੈਨੂੰ ਇੱਕ ਚੀਜ਼ ਕਲੀਅਰ ਕਰ ਦਿਓ, ਧਰਮ ਆਧਾਰਿਤ ਬਟਵਾਰਾ ਹੋਇਆ ਸੀਗਾ, ਇੱਧਰ ਹਿੰਦੂ ਆ ਗਏ ਉੱਧਰ ਮੁਸਲਮਾਨ ਚਲੇ ਗਏ, ਕਿਉਂਕਿ ਸਾਰੀ ਸਿਆਸਤ ਹੀ ਹਿੰਦੂ ਮੁਸਲਮਾਨ ਹੋ ਰਹੀ ਹੈ। ਦੇਖੋ ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਹਨ ਕਿ ਮੁਸਲਿਮ ਲੀਗ ਨੇ ਜਿਹੜਾ ਪਾਕਿਸਤਾਨ ਦੀ ਮੰਗ ਕੀਤੀ ਸੀਗੀ ਉਹਦਾ ਬੇਸ ਜਿਹੜਾ ਸੀਗਾ ਉਹ ਧਰਮ ਹੀ ਸੀਗਾ, ਔਰ ਇਹ ਕਿਹਾ ਗਿਆ ਸੀਗਾ ਕਿ ਇਹ 1937 ਤੋਂ ਬਾਅਦ ਜਿਸ ਵੇਲੇ ਇਲੈਕਸ਼ਨ ਹੋਇਆ, ਇਲੈਕਸ਼ਨ ਤੋਂ ਬਾਅਦ ਮੁਸਲਿਮ ਲੀਗ ਜਿਹੜੀ ਸੀਗੀ ਉਹ ਸੈਂਟਰਲ ਪ੍ਰੋਵਿੰਸ ਦੇ ਵਿੱਚ ਉਹਨੂੰ ਨਹਿਰੂ ਨੇ ਕੋਈ ਸੀਟਾਂ ਨਹੀਂ ਦਿੱਤੀਆਂ, ਉਸ ਤੋਂ ਬਾਅਦ ਇੱਕ ਰੋਸ ਪ੍ਰਗਟਾਵਾ ਹੋਇਆ, ਉਸ ਤੋਂ ਬਾਅਦ ਇਹ ਫੈਸਲਾ ਹੋਇਆ ਕਿ ਨਹੀਂ ਜੀ ਸਾਨੂੰ ਤਾਂ ਇੱਕ ਐਸਾ ਦੇਸ਼ ਦਿਆ ਜਾਏ ਜਿੱਥੇ ਅਸੀਂ ਆਪਣੀ ਕਿਸਮਤ ਦਾ ਫੈਸਲਾ ਖੁਦ ਕਰ ਸਕੀਏ।
यानी कि मुस्लिम वास्ते, लेकिन सारे हिंदू इधर आ गए या सारे मुसलमान उधर चले गए, इस तरह की कोई गल नहीं हुई। क्लीयर है धर्म आधारित वंड धार्मिक आधार भी था, जोग्राफिकल आधार भी सी। तुहानू मैं दसा किवें, पाकिस्तान शुरू दे विच अंबाले तक सीगा, इन द बिगनिंग लाइन वाज एट अंबाला, क्योंकि अंग्रेज चाहते सीगे कि जेड़ा फस्ट लाइन ऑफ डिफेंस, क्योंकि अंबाला जेड़ा सीगा वो एयरफोर्स का उस वेले सब तो पहला जेड़ा सीगा बेस सीगा, ये पाकिस्तान दे विच जा रहा सीगा, हौली हौली रिड्यूस कर दे। महात्मा गांधी ने दूसरे लोगों ने इन्ना निगोशिएट किया ता जाके ये जी प्रेजेंट सरहद बनी, नंबर वन। नंबर दो, ये बिल्कुल इलॉजिकल सरहद बनी, क्योंकि जी लाइन ड्रॉ की गई उन्होंने कुछ नहीं पता सीगा इत्थे दी रियलिटीज़ का, जिदी वजह करके ये बहुत ही अधूरे किस्म का बंटवारा किया गया। उसकी वजह करके ही सारी मारकाट हुई, जिदे नाल एक मिलियन तो वध हिंदू सिख ते मुसलमान जिहड़ा सीगा पंजाब दा मरिया। हाँ जी गुरदारा साहब, खालिद साहब ने की कहा मैं नहीं समझ सकिया, पर यह तो बहुत साफ है कि पाकिस्तान इस्लामिक स्टेट बनया, धर्म के आधार से स्टेट बनया, पर इंडिया जिहड़ा सीगा वह धर्म के आधार से नहीं बनया। इस करके जो ये कहा जाता है भारत का बंटवारा धर्म के आधार से होया, वह बिल्कुल गैरवाजिब गल है, तथ्यों तो परे है। इस करके एक सैक्शन ने कहा कि असी इस्लामिक स्टेट बनाना है, उन्होंने बनाया पर उत्थे हिंदू गए। यह साबित यह गल भी करती है जो हम संशोधन लियाया गया नागरिकता कानून से, वह जो तुम कह रहे हो उ प्रोसीक्यूटिड माइनोरिटी जी सी हिंदू तो सिख तो ईसाई वो सारे तुम शामिल कर रहे हो, तो तुम तो मन रहे हो ना कि हिंदू रहे, जे हिंदू उत्थे नहीं होंगे तो फिर तो कानून लैन की लड़ क्यों होंगी। इस करके ये बिल्कुल झूठ है, धर्म के आधार से एक स्टेट की मांग हुई, उत्थे इस्लामिक स्टेट का दर्जा मिले, पर उत्थे बाकी धर्म के लोग रहे। इंडिया के हर धर्म के लोग रहे, इंडिया धर्म के आधार से नहीं बनया, इट इज ए सैकुलर कंट्री। जिहड़ा विवेकानंद तो लैके गांधी भगत सिंह अंबेडकर सब का सपना सीगा, उहदे मुताबिक सारिआं दा सांझा देश बनया। जदों ये कहने की कोशिश की जाती है कि इंडिया का बंटवारा धर्म के आधार से होया, उदों कुछ ये कहने की कोशिश भी होंगी है, इस पासे ले जाने की कोशिश भी है। इस्लामिया लीडरशिप कह रही है गल, सर यही तो सवाल है कि देश का जो सपना सी, आइडिया ऑफ इंडिया सी, ਉਹਦੀ ਹੱਤਿਆ ਕਰਨ ਦੀ ਕੋਸ਼ਿਸ਼ ਇਹੀ ਤਾਂ ਹੋ ਰਹੀ ਹੈ ਕਿ ਇੰਡੀਆ ਨੂੰ ਇਹ ਕਹਿਣਾ ਕਿ ਇੱਕ ਵਰਗ ਦਾ ਹਿੰਦੂਆਂ ਦਾ ਦੇਸ਼ ਬਣਿਆ ਸੀ, ਇਹ ਕਹਿਣ ਦੀ ਕੋਸ਼ਿਸ਼ ਕਰਨ ਵਾਲਾ ਜੋ ਵੀ ਹੈ ਉਹ ਦੇਸ਼ ਦੇ ਸੰਵਿਧਾਨ ਦੇ ਨਾਲ, ਦੇਸ਼ ਆਈਡੀਆ ਆਫ ਇੰਡੀਆ ਨਾਲ ਗੁਨਾਹ ਕਰ ਰਿਹਾ, ਉਹਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ, ਇੰਡੀਆ ਦੇ ਫੈਬਰਿਕ ਨੂੰ ਤੋੜਨ ਦੀ ਕੋਸ਼ਿਸ਼। ਮੈਂ ਤਾਂ ਸਵਾਲ ਇਹ ਕੀਤਾ ਸੀ ਕਾਨੂੰਨ ਦੇ ਧੱਜੇ ਕੋਲੋਂ ਉਡਾ ਰਿਹਾ, ਤੇ ਮੇਰਾ ਸਵਾਲ ਤਾਂ ਪਲਟ ਕੇ ਆ ਗਿਆ ਹੁਣ ਸੰਵਿਧਾਨ ਦੇ ਧੱਜੇ ਕੋਲੋਂ ਉਡਾ ਰਿਹਾ, ਸਵਾਲ ਇੱਥੇ ਆ ਕੇ ਰੁਕਿਆ। ਦੇਖੋ ਜੀ, ਜਿਹੜਾ ਇਹ ਕਹਿੰਦੇ ਆ ਵੀ ਬਟਵਾਰਾ ਕੀਤਾ ਗਿਆ ਸੀ, ਇੰਡੀਆ ਇੱਕ ਇਹੋ ਜਿਹੀ ਕੰਟਰੀ ਹੈ ਜਿੱਥੇ ਹਰ ਵਰਗ ਦੇ ਲੋਕ ਰਹਿੰਦੇ ਨੇ। ਸਾਡੇ ਲੋਕਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਕਿ ਅਸੀਂ ਹਿੰਦੂ ਆ, ਸਿੱਖ ਆ, ਮੁਸਲਮਾਨ ਆ, ਪਰ ਜਿਹੜਾ ਸੰਵਿਧਾਨ ਹੈ ਜਿਹਨੇ ਸਾਨੂੰ ਜੀਣਾ ਸਿਖਾਇਆ, ਇਹ ਸੰਵਿਧਾਨ ਦੀਆਂ ਧੱਜੀਆਂ ਕਿਉਂ ਉਡਾਈਆਂ ਜਾ ਰਹੀਆਂ? ਇਹ ਜਿਹੜੀ ਸਾਡੀ ਸੈਂਟਰ ਗੌਰਮੈਂਟ ਹੈ, ਇਹਨਾਂ ਨੇ ਇੱਕ ਹਿੰਦੂਤਵ ਕਰਕੇ ਬਾਕੀ ਸਾਰੇ ਧਰਮਾਂ ਨੂੰ ਪਿੱਛੇ ਕਰ ਰਹੇ ਨੇ। ਇਹ ਇੰਨਾ ਜ਼ਿਆਦਾ ਮਾਹੌਲ ਖਰਾਬ ਕਰ ਰਹੇ ਨੇ ਤਾਂ ਕਿ ਹਰ ਪਾਸੇ ਹਾਹਾਕਾਰ ਮੱਜੇ। ਕੀ ਇਹ ਟਾਈਮ ਸੀ? ਜੇ ਇਹਨਾਂ ਨੇ ਕੋਈ ਕਾਨੂੰਨ ਵੀ ਲਿਆਉਣਾ ਸੀ, ਕੀ ਇਹ ਟਾਈਮ ਸੀ ਕੋਈ ਇਹ ਕਾਨੂੰਨ ਲਿਆਉਣ ਦਾ? ਦੇਸ਼ 'ਚ ਬੇਰੁਜ਼ਗਾਰੀ ਨਹੀਂ ਸਮਝ, ਬੇਰੁਜ਼ਗਾਰੀ ਨਹੀਂ ਸਮ ਰਹੀ, ਮਹਿੰਗਾਈ ਨਹੀਂ ਸਮ ਰਹੀ। ਪਹਿਲਾਂ ਜਿਹੜੀਆਂ ਜ਼ਰੂਰਤਾਂ ਦੀਆਂ ਜ਼ਰੂਰੀ ਚੀਜ਼ਾਂ ਹੈ, ਇਹਨਾਂ ਦਾ ਤਾਂ ਸੋਲੂਸ਼ਨ ਕਰਨਾ ਸੀ। ਇਹ ਜਿਹੜਾ ਇਸ ਟਾਈਮ ਇਹਨਾਂ ਨੇ ਇਹ ਕੀਤਾ ਹੈ, ਇਹ ਸਿਰਫ ਇਸ ਕਰਕੇ ਕੀਤਾ। ਇੱਕ ਦਿਨ ਪਹਿਲਾਂ ਤਾਂ ਦਿੱਲੀ ਵਿੱਚ ਇਹ ਜੋ ਤੁਹਾਡੀ ਨਿਊਜ਼ ਚੈਨਲ ਵਾਲਿਆਂ ਦੀ ਰਿਪੋਰਟ ਆਉਂਦੀ ਹੈ ਕਿ ਦਿੱਲੀ ਵਿੱਚ 83% ਲੋਕ ਕੇਜਰੀਵਾਲ ਨੂੰ ਪਸੰਦ ਕਰਦੇ ਨੇ, ਔਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਅਗਲੇ ਦਿਨ ਤੋਂ ਹੀ ਇਹ ਦੰਗੇ ਫਸਾਦ ਸ਼ੁਰੂ ਹੋ ਜਾਂਦੇ ਨੇ। ਇਹ ਸਿਰਫ ਲੋਕਾਂ ਦਾ ਧਿਆਨ ਡਾਇਵਰਟ ਕਰਨ ਲਈ, ਦੇਸ਼ ਦਾ ਮਾਹੌਲ ਖਰਾਬ ਕਰਨ ਲਈ, ਔਰ ਖਾਸ ਕਰ ਦਿੱਲੀ ਦਾ ਮਾਹੌਲ ਖਰਾਬ ਕਰਨ ਲਈ। ਆਮ ਆਦਮੀ ਪਾਰਟੀ ਵੀ ਆਪਣੇ ਆਪ ਨੂੰ ਸੈਂਟਰ ਮੰਨਦੀ ਪਈ ਹੈ ਵੀ ਸਾਡੇ ਵਿਰੁੱਧ ਸਭ ਕੁਝ ਕੀਤਾ ਜਾ ਰਿਹਾ ਹੈ। ਇਹਦਾ ਮਤਲਬ ਤੁਸੀਂ ਸਾਰੇ ਲੋਕ ਹੀ ਸਿਆਸਤ ਚਮਕਾ ਰਹੇ ਹੋ, ਇਹ ਸਾਰੇ ਸਿਆਸਤ ਚਮਕਾ ਰਹੇ। ਅਸੀਂ ਕਹਿੰਦੇ ਹਾਂ ਜਿਹੜੇ ਕਿਸੇ ਹੋਰ ਸਮੇਂ ਲਿਆਇਆ ਹੁੰਦਾ ਫਿਰ ਠੀਕ ਸੀ। ਮੈਂ ਉਹ ਪੁੱਛਦਾ ਪਿਆ, ਮੈਂ ਤੁਹਾਨੂੰ ਇੱਕ ਸਵਾਲ ਦਾ ਜਵਾਬ ਤਾਂ ਦੇ ਦਿੰਦਾ, ਇੱਕ ਸਵਾਲ ਦਾ ਜਵਾਬ ਤਾਂ ਦੇ ਦਿਓ ਨੀਨਾ ਮਿੱਤਲ, ਇਹ ਕਦੋਂ ਲਿਆਉਣਾ ਚਾਹੀਦਾ? ਇਹ ਬਿਲਕੁਲ ਗਲਤ ਸੀਗਾ। ਨਹੀਂ ਇੱਕ ਮਿੰਟ, ਮੇਰਾ ਸਵਾਲ ਸਮਝ ਲਓ, ਸਵਾਲ ਸੁਣੋ ਨੀਨਾ ਮਿੱਤਲ, ਸਵਾਲ ਸੁਣ ਲਓ, ਮੈਂ ਵੀ ਤੁਹਾਡਾ ਜਵਾਬ ਸੁਣੂੰਗਾ। ਹਾਂਜੀ, ਇਹ ਕਾਨੂੰਨ ਕਦੋਂ ਲਿਆਉਣਾ ਚਾਹੀਦਾ? ਤੁਸੀਂ ਕਿਹਾ ਸੀ ਇਹ ਟਾਈਮ, ਇਹ ਵਕਤ ਹੈ ਕਾਨੂੰਨ ਲਿਆਉਣ ਦਾ, ਜਦੋਂ ਫਰਵਰੀ ਵਿੱਚ, ਇੱਕ ਮਿੰਟ, ਜੋ ਸਵਾਲ ਤਾਂ ਪੂਰਾ ਸੁਣ ਲਓ ਜੀ, ਇਹਨਾਂ ਕਿਉਂ ਆਪਾਂ ਤਾਬਲੇ ਹੋ ਗਏ? ਜੋ ਫਰਵਰੀ ਵਿੱਚ ਦਿੱਲੀ ਦੀਆਂ ਇਲੈਕਸ਼ਨ ਹੋ ਜਾਂਦੀਆਂ ਉਸ ਤੋਂ ਬਾਅਦ ਲਿਆਇਆ ਜਾਂਦਾ, ਕਦੋਂ ਲਿਆਇਆ ਜਾਂਦਾ? ਇੱਕ ਇਸ ਦੀ ਸਾਨੂੰ ਲਿਆਉਣ ਦੀ ਲੋੜ ਕੀ ਪਈ ਜਦੋਂ ਅਸੀਂ ਸਾਰੇ ਮਿਲ ਕੇ ਰਹਿ ਰਹੇ ਹਾਂ? ਤੁਸੀਂ ਆਦਾ ਸਵਾਲ ਹੀ ਪਲਟ ਗਏ ਹੋ। ਨਹੀਂ ਨਹੀਂ, ਮੈਂ ਪਲਟ ਨਹੀਂ ਰਹੀ, ਪਰ ਇਸ ਟਾਈਮ ਇਹਨਾਂ ਨੇ ਮਾਹੌਲ ਖਰਾਬ ਕਰਨ ਲਈ ਇਹਨਾਂ ਨੇ ਇੱਕ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਊਂਗਾ, ਬ੍ਰੇਕ ਤੋਂ ਵਾਪਸ ਆਊਂਗਾ। ਦੇਸ਼ ਦਾ ਮਾਹੌਲ ਕੌਣ ਵਿਗਾੜ ਰਿਹਾ? ਸਵਾਲ ਇੱਥੇ ਆ ਕੇ ਰੁਕਿਆ ਹੈਗਾ, ਪਰ ਇਹ ਮੰਚ ਵਾਰ ਵਾਰ ਅਪੀਲ ਕਰਦਾ ਹੈਗਾ ਜੇ ਮੁਜ਼ਾਹਰੇ ਕਰਨੇ ਆ, ਰੋਸ ਹੈਗਾ ਤਾਂ ਸ਼ਾਂਤੀਪੂਰਵਕ ਕਰਨੇ ਚਾਹੀਦੇ ਹੈਗੇ ਆ। ਪ੍ਰਧਾਨ ਮੰਤਰੀ ਸਾਹਿਬ ਦੀ ਅਪੀਲ ਤੁਸੀਂ ਨਹੀਂ ਮੰਨਦੇ ਪਏ, ਅਤੇ ਹੋਰ ਜਿਹੜੇ ਮੁੱਖ ਮੰਤਰੀ ਹੈਗੇ ਸੂਬਿਆਂ ਦੇ, ਤੁਸੀਂ ਉਹਨਾਂ ਦੀ ਅਪੀਲ ਨਹੀਂ ਮੰਨਦੇ ਪਏ, ਪਰ ਜੇ ਸਾਰੇ ਰਲ ਕੇ ਅਪੀਲ ਕਰਦੇ ਪਏ ਹੈਗੇ ਆ, ਰੋਸ ਤੁਹਾਡੇ ਮਨ ਵਿੱਚ ਹੈਗਾ, ਰੋਸ ਜਿਤਾਓ, ਰੋਸ ਜਿਤਾਉਣ ਦੇ ਤਰੀਕੇ ਤੁਹਾਡੇ ਕੋਲ ਹੈਗੇ ਆ, ਉਹਨਾਂ ਤਰੀਕਿਆਂ ਨੂੰ ਅਪਣਾਓ। ਬ੍ਰੇਕ ਤੋਂ ਵਾਪਸ ਆ ਰਹੇ ਹਾਂ, ਹੋਰ ਸਵਾਲ ਜਵਾਬ ਹੋਣਗੇ ਜ਼ਰੂਰ।
ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਨਾਗਰਿਕਤਾ ਕਾਨੂੰਨ ਦੇ ਮਸਲੇ ਤੇ ਕਾਨੂੰਨ ਦੀਆਂ ਧੱਜੀਆਂ ਕੌਣ ਉਡਾ ਰਿਹਾ? ਇਸ ਸਵਾਲ ਤੇ ਅਸੀਂ ਵਾਪਸ ਆ ਰਹੇ ਹਾਂ, ਪਰ ਤਸਵੀਰਾਂ ਵੇਖਣੀਆਂ ਬਹੁਤ ਜ਼ਰੂਰੀ ਹੈਗੀਆਂ। ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਮੁਜ਼ਾਹਰੇ ਹੋ ਰਹੇ ਆ, ਤਸਵੀਰਾਂ ਤੁਸੀਂ ਦੇਖ ਲਓ। ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਗੁਜਰਾਤ, ਕਰਨਾਟਕ, ਪੱਛਮੀ ਬੰਗਾਲ, ਅਸਾਮ, ਬਿਹਾਰ, ਇਹ ਸਾਰੀਆਂ ਉਹ ਤਸਵੀਰਾਂ ਹੈਗੀਆਂ ਜਿਹਦੇ ਵਿੱਚ ਕੁਝ ਥਾਵਾਂ 'ਤੇ ਅਰਥੀ ਫੂਕ ਮੁਜ਼ਾਹਰੇ ਵੀ ਕੀਤੇ ਜਾ ਰਹੇ ਆ, ਕੁਝ ਥਾਵਾਂ 'ਤੇ ਹਿੰਸਕ ਪ੍ਰਦਰਸ਼ਨ ਵੀ ਹੋਇਆ। ਪਰ ਸਭ ਦੀਆਂ ਤਸਵੀਰਾਂ ਦੇ ਵਿਚਾਲੇ ਸਵਾਲ ਇਹ ਨਹੀਂ ਹੈਗਾ ਕਿ ਕਿਹੜੇ ਸੂਬੇ ਵਿਰੋਧ ਕਰਦੇ ਪਏ ਆ। ਦੇਸ਼ ਦੇ ਉਹ ਸੂਬੇ ਵੀ ਇਹਦੇ ਵਿੱਚ ਸ਼ਾਮਿਲ ਹੈਗੇ ਆ ਜਿਹੜੇ ਕਹਿ ਰਹੇ ਸੀ ਕਿ ਨੌਰਥ ਈਸਟ ਵਿੱਚ ਮੁਜ਼ਾਹਰੇ ਹੋ ਰਹੇ ਆ, ਉਹਨਾਂ ਸੂਬਿਆਂ ਵਿੱਚ ਵੀ ਮੁਜ਼ਾਹਰੇ ਪਹੁੰਚ ਚੁੱਕੇ ਹੈਗੇ ਆ। ਪਰ ਇਸ ਅੱਗ ਨੂੰ ਕੌਣ ਬਚਾਏਗਾ? ਸਵਾਲ ਬੜਾ ਮਹੱਤਵਪੂਰਨ ਹੈ। ਪਰ ਇਹ ਸਭ ਦੇ ਵਿਚਾਲੇ, ਇਹਨਾਂ ਸਾਰੇ ਸਵਾਲਾਂ ਦੇ ਵਿਚਾਲੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਕਾਂਗਰਸ ਅੱਗੇ ਤਿੰਨ ਚੁਣੌਤੀਆਂ ਰੱਖ ਦਿੱਤੀਆਂ। ਪਹਿਲਾਂ ਉਹ ਵੀ ਸੁਣ ਲਈਏ ਨਾਲ ਦੀ ਨਾਲ। ਅਗਰ ਉਨਮੇ ਹਿੰਮਤ ਹੈ ਤੋ ਖੁੱਲ ਕਰਕੇ ਘੋਸ਼ਣਾ ਕਰੇ, ਕਾਂਗਰਸ ਔਰ ਉਸਕੇ ਸਾਰੇ ਸਾਥੀ ਖੁੱਲ ਕਰਕੇ ਘੋਸ਼ਣਾ ਕਰੇ ਕਿ ਵੋ ਪਾਕਿਸਤਾਨ ਕੇ ਹਰ ਨਾਗਰਿਕ ਕੋ ਭਾਰਤ ਕੀ ਨਾਗਰਿਕਤਾ ਦੇਣੇ ਕੇ ਲਿਏ ਤਿਆਰ ਹੈ। ਕਹਿ ਦੇ ਜਰਾ, ਅਗਰ ਕਾਂਗਰਸ ਮੇਂ ਸਾਹਸ ਹੈ ਤੋ ਖੁੱਲ ਕਰ ਯੇ ਵੀ ਘੋਸ਼ਣਾ ਕਰੇ ਕਿ ਵੋ ਜੰਮੂ ਕਸ਼ਮੀਰ ਔਰ ਲਦਾਖ ਮੇਂ ਫਿਰ ਸੇ ਆਰਟੀਕਲ 370 ਕੋ ਲਾਗੂ ਕਰੇਂਗੇ। ਕਰ ਬੋਲੋ ਜਰਾ, ਹਿੰਮਤ ਹੈ ਤੋ ਬੋਲੋ। ਮੋਦੀ ਨੇ ਹਟਾਇਆ ਹੈ, ਆਪ ਵਾਪਿਸ ਲਾਨੇ ਕਾ ਦੇਸ਼ ਕੇ ਸਾਹਮਣੇ ਘੋਸ਼ਣਾ ਕਰਕੇ ਦਿਖਾਓ। ਕਾਂਗਰਸ ਮੇਂ ਹਿੰਮਤ ਹੈ, ਅਰੇ ਕਾਂਗਰਸ ਕੇ ਸਾਥੀਓ ਮੇਂ ਹਿੰਮਤ ਹੈ ਤੋ ਵੋ ਯੇ ਵੀ ਖੁੱਲ ਕਰਕੇ ਘੋਸ਼ਣਾ ਕਰੇ ਕਿ ਤਿੰਨ ਤਲਾਕ ਕੇ ਖਿਲਾਫ ਜੋ ਕਾਨੂੰਨ ਬਣਾ ਹੈ ਉਸੇ ਵੋ ਰੱਦ ਕਰ ਦੇਂਗੇ। ਜਰਾ ਹਿੰਮਤ ਕੇ ਸਾਥ ਬਤਾਓ। ਗੁਰਮਨੀਤ ਮੰਗਟ, ਪ੍ਰਧਾਨ ਮੰਤਰੀ ਨੇ ਤੁਹਾਨੂੰ ਤਿੰਨ ਚੈਲੰਜਸ ਦਿੱਤੇ ਹੈਗੇ ਆ, ਇਹਨਾਂ ਵਿੱਚੋਂ ਕੋਈ ਐਕਸੈਪਟ ਕਰਦੇ ਹੋ ਚੈਲੰਜ? ਦੇਖੋ ਜੀ, ਪੁਆਇੰਟ ਵਾਈਜ਼ ਪੁਆਇੰਟ ਮੈਂ ਇਹਦਾ ਤਿੰਨਾਂ ਦਾ ਆਂਸਰ ਦੇਣਾ ਚਾਹੂੰਗਾ, ਪਰ ਉਸ ਤੋਂ ਪਹਿਲਾਂ ਮੈਂ ਡਾਕਟਰ ਸਾਹਿਬ ਨੂੰ ਇੱਕ ਚੀਜ਼ ਦੱਸਣੀ ਜ਼ਰੂਰ ਚਾਹੂੰਗਾ ਵੀ ਡਾਕਟਰ ਸਾਹਿਬ ਗਲਤ ਫਹਿਮੀ ਤਾਂ ਭੁਲੇਖੇ ਦਾ ਵਿੱਚ ਜ਼ਿਆਦਾ ਚਿਰ ਜੀਆ ਨਹੀਂ ਜਾਂਦਾ। ਬੀਜੇਪੀ ਦਾ ਜਵਾਬ ਦੇਣ ਨਾਲ ਦੇ ਸ਼ੁਰੂ ਕਰ ਦਿੰਦੇ ਹੋ, ਮੈਂ ਤੁਹਾਨੂੰ ਸਵਾਲ ਕਰ ਰਿਹਾ ਉਹਨਾਂ ਦਾ ਜਵਾਬ ਦਿਓ ਨਾ। ਬੀਜੇਪੀ ਦਾ ਇੱਕ ਮਿੰਟ ਪਲੀਜ਼, ਹਾਂ ਸੁਣਾ ਰਹੇ ਹੋ ਸਾਹਿਬ? ਚਲੋ ਠੀਕ ਹੈ, ਤੁਸੀਂ ਆਪਦੇ ਤਰੀਕੇ ਨਾਲ ਡਿਬੇਟ ਨਾ ਚਲਾਓ ਮੰਗੜ ਸਾਹਿਬ। ਦੇਖੋ ਜੀ, ਉਹਨਾਂ ਨੇ ਪਹਿਲੀ ਗੱਲ ਕਹੀ ਵੀ ਪਾਕਿਸਤਾਨ ਦੇ ਹਰੇਕ ਨਾਗਰਿਕ ਨੂੰ ਇੰਡੀਆ ਦੀ ਸਿਟੀਜ਼ਨਸ਼ਿਪ ਦੇਣਾ। ਜੇ ਅਸੀਂ ਹਰੇਕ ਪਾਕਿਸਤਾਨ ਦੇ ਨਾਗਰਿਕ ਨੂੰ ਇੰਡੀਆ ਦੀ ਸਿਟੀਜ਼ਨਸ਼ਿਪ ਦੇ ਦਾਂਗੇ ਤਾਂ ਪਾਕਿਸਤਾਨ ਡਿਸੋਲਵ ਹੋ ਜਾਊਗਾ, ਉਹ ਇੰਡੀਆ 'ਚ ਮਰਜ ਹੋ ਜਾਊਗਾ। ਸ਼ਾਇਦ ਮੋਦੀ ਸਾਹਿਬ ਇਸ ਚੀਜ਼ ਤੋਂ ਖੁਸ਼ ਨਹੀਂ ਹੋਣਗੇ ਕਿ ਜੇ ਇੰਡੀਆ ਕਾਂਗਰਸ ਨੇ ਪਾਕਿਸਤਾਨ ਨੂੰ ਇੰਡੀਆ 'ਚ ਮਰਜ ਕਰਤਾ। ਦੂਜੀ ਗੱਲ 370 ਦੀ ਗੱਲ, 370 ਦੇ ਉੱਤੇ ਸਾਡੀ ਪਾਰਟੀ ਦਾ ਬੜਾ ਸਿੰਪਲ ਜਿਹਾ ਸਟੈਂਡ ਹੈ ਵੀ ਠੀਕ ਹੈ, ਤੁਸੀਂ ਕੌਨਸਟੀਟਿਊਸ਼ਨ ਦੇ ਵਿੱਚ ਇੱਕ ਪ੍ਰੋਵੀਜ਼ਨ ਹੈ, ਤੁਸੀਂ ਉਹਨੂੰ ਫੋਲੋ ਕਰੋ। ਜੇ ਤੁਸੀਂ ਹਟਾਉਣਾ ਸੀਗਾ, ਤੁਹਾਡੇ ਕੋਲ ਕਲੀਅਰ ਮੈਜੋਰਿਟੀ ਸੀ, ਤੁਹਾਡਾ ਚੋਣ ਮੈਨੀਫੈਸਟੋ 'ਚ ਵਾਅਦਾ ਵੀ ਸੀਗਾ, ਪਰ ਤੁਸੀਂ ਜਿਹੜੀ ਕੌਨਸਟੀਟਿਊਸ਼ਨ ਦੇ ਵਿੱਚ ਇੱਕ ਸੈੱਟ ਆਫ ਰੂਲਸ ਹੈਗਾ ਕਿ ਉਹਨੂੰ ਫੋਲੋ ਕਰਨਾ ਹੈ, ਤੁਸੀਂ ਉਹਨੂੰ ਫੋਲੋ ਕਰੋ, ਉਹ ਤੁਸੀਂ ਕੀਤਾ ਨੀਗਾ। ਤੀਜੀ ਗੱਲ ਰਹੀ ਟ੍ਰਿਪਲ ਤਲਾਕ ਦੀ, ਟ੍ਰਿਪਲ ਤਲਾਕ ਦੇ ਉੱਤੇ ਕੀ ਕਹਿੰਦੇ ਆ, ਉਹਦੇ 'ਤੇ ਵੀ ਸਾਡੀ ਪਾਰਟੀ ਦਾ ਸਟੈਂਡ ਕਲੀਅਰ ਹੈਗਾ ਵੀ ਇਹਨੂੰ ਆਲਰੇਡੀ ਜਿੱਦਾਂ ਡੋਰੀ ਲਾਜ਼ ਇੰਡੀਆ ਦੇ ਵਿੱਚ ਮਿਸਯੂਜ਼ ਹੋ ਰਹੇ ਆ, ਠੀਕ ਹੈ, ਇੱਦਾਂ ਇਹ ਮਿਸਯੂਜ਼ ਨਾ ਹੋ ਜਾਵੇ, ਇਹਦੇ ਉੱਤੇ ਇੱਕ ਥੋਰੋ ਸਟੱਡੀ ਹੋਵੇ ਜਿਹਦੇ ਵਿੱਚ। ਮੰਗੜ ਸਾਹਿਬ, ਮੰਗੜ ਸਾਹਿਬ, ਹਾਂਜੀ, ਲੱਗਦਾ ਤੁਸੀਂ ਥੋੜੇ ਕਨਫਿਊਜ਼ ਹੋ ਗਏ ਮੰਗੜ ਸਾਹਿਬ। ਨਹੀਂ ਕਨਫਿਊਜ਼ ਮੰਗੜ ਸਾਹਿਬ, ਮੰਗੜ ਸਾਹਿਬ ਮੈਂ ਆ ਰਿਹਾ ਖਾਲੀ ਸਵਾਲ। ਮੰਗੜ ਸਾਹਿਬ, ਮੇਰਾ ਸਵਾਲ ਆ ਜਿਹੜਾ ਮੋਦੀ ਸਾਹਿਬ ਨੇ ਜਿਹੜਾ ਸਵਾਲ ਕੀਤਾ ਹੈਗਾ, ਹਾਂਜੀ, ਤੇ ਪਾਕਿਸਤਾਨੀਆਂ ਨੂੰ ਨਾਗਰਿਕਤਾ ਦੇ ਦਿਓ, ਚਲੋ ਇਹ ਤਾਂ ਇੱਕ ਪੋਲੀਟੀਕਲ ਬਿਆਨਬਾਜ਼ੀ ਹੋ ਗਈ, 370 ਦੇ ਤਿੰਨ ਤਲਾਕ ਵਾਲੀ ਜਿਹੜੀ ਉਹਨਾਂ ਨੇ ਗੱਲ ਕਹੀ ਹੈ, ਕੀ ਤੁਸੀਂ ਉਹਨਾਂ ਨੂੰ ਰਿਵਰਸ ਕਰ ਸਕਦੇ? ਦੇਖੋ ਜੇ ਕਲੀਅਰ ਮੈਜੋਰਿਟੀ ਉਹਦਾ ਰਿਵਰਸ, ਦੇਖੋ ਇੱਕ ਮਿੰਟ ਡਾਕਟਰ ਸਾਹਿਬ, ਇੱਦਾਂ ਆ ਵੀ ਉਹਦਾ ਇੱਕ ਪ੍ਰੋਵੀਜ਼ਨ ਹੈ, ਉਹਦਾ ਇੱਕ ਪ੍ਰੋਵੀਜ਼ਨ ਹੈਗਾ, ਇਹਦਾ ਉਹਦਾ ਇੱਕ ਪ੍ਰੋਵੀਜ਼ਨ ਹੈਗਾ ਆ, ਠੀਕ ਹੈ, ਜਿਹਨੂੰ ਉਹਨਾਂ ਨੇ ਆਪਦੇ ਮੈਨੀਫੈਸਟੋ ਵਿੱਚ ਇਹ ਚੀਜ਼ ਅਨਾਉਂਸ ਕਰ ਸਕਦੇ ਹੋ, ਲਿਖ ਸਕਦੇ ਹੋ, ਨਹੀਂ ਲਿਖ ਸਕਦੇ? ਦੇਖੋ ਇਹ ਹੁਣ ਇਟ ਇਜ਼ ਟੂ ਅਰਲੀ ਟੂ ਆਨਸਰ ਔਨ ਦੈਟ, ਯਾਨੀ ਕਿ ਇਹਦਾ ਕੋਈ ਜਵਾਬ ਨਹੀਂ ਹੈਗਾ। ਜਵਾਬ ਹੈ ਹੀ ਨਹੀਂ। ਖਾਲੀ ਖਾਲੀ ਸਾਹਿਬ, ਮੈਂ ਤੁਹਾਨੂੰ ਦੱਸਦਾ, ਆ ਰਿਹਾ ਜੀ ਉਧਰ ਆ ਰਿਹਾ। ਜਿੱਥੇ ਤੱਕ ਤਾਂ ਪਾਕਿਸਤਾਨ ਦਾ ਸਵਾਲ ਹੈ, ਪਾਕਿਸਤਾਨ ਇਸ ਡਿਸਕੋਰਸ ਦੇ ਵਿੱਚ ਕਿਤੇ ਫਿਗਰ ਹੀ ਨਹੀਂ ਕਰਦਾ, ਕਿਉਂਕਿ ਪਾਕਿਸਤਾਨੀ ਨਾਗਰਿਕਾਂ ਦੀ ਗੱਲ ਨਹੀਂ ਹੈ, ਗੱਲ ਬੰਗਲਾਦੇਸ਼ੀ ਨਾਗਰਿਕਾਂ ਦੀ ਹੋ ਰਹੀ ਹੈ। ਉਹ ਇਹ ਕਹਿਣ ਕਿ ਬੰਗਲਾਦੇਸ਼ ਦੇ ਹਰੇਕ ਨਾਗਰਿਕ ਨੂੰ ਨਾਗਰਿਕਤਾ ਦੇਣੀ ਹੈ ਜਾਂ ਨਹੀਂ ਦੇਣੀ। ਹੁਣ ਜਿਹੜੇ ਬੰਗਲਾਦੇਸ਼ ਤੋਂ ਜਿਹੜੇ ਨਾਗਰਿਕ ਆਏ ਹੋਏ ਆ, ਉਹਨਾਂ ਵਿੱਚੋਂ ਮੈਜੋਰਟੀ ਨੂੰ ਤਾਂ ਤੁਸੀਂ ਦੇ ਹੀ ਰਹੇ ਹੋ, ਇਸੇ ਕਰਕੇ ਨੌਰਥ ਈਸਟ ਦੇ ਵਿੱਚ ਉਹਦੀ ਅਪੋਜੀਸ਼ਨ ਹੈ। ਗੱਲ ਸੀਗੀ ਫੋਰਨਰਸ ਦੀ, ਹਿੰਦੂ ਫੋਰਨਰ ਜਾਂ ਮੁਸਲਮਾਨ ਫੋਰਨਰ ਦੀ ਗੱਲ ਨਹੀਂ ਸੀਗੀ, ਜਿਹੜਾ ਨੌਰਥ ਈਸਟ ਦੇ ਵਿੱਚ ਅਕੋਰਡ ਵੀ ਹੋਇਆ ਸੀਗਾ 1985 ਦਾ, ਔਰ ਉਸ ਤੋਂ ਬਾਅਦ ਜਿਹੜੀ ਨੌਰਥ ਈਸਟ ਦੇ ਲੋਕਾਂ ਦੀ ਡਿਮਾਂਡ ਵੀ ਸੀਗੀ ਉਹ ਇਹ ਸੀਗੀ ਕਿ ਅਸੀਂ ਬਾਹਰਲੇ ਬੰਦੇ ਜਿਹੜੇ ਹੈਗੇ ਆ ਉਹਨਾਂ ਨੂੰ ਐਕਸੈਪਟ ਕਰਨ ਵਾਸਤੇ ਤਿਆਰ ਨਹੀਂ ਹਨ, ਉਹ ਸਾਡੇ ਜਿਹੜੇ ਹੈਗੇ ਆ ਕਲਚਰ ਨੂੰ ਹੋਰ ਚੀਜ਼ ਨੂੰ ਦਬਾ ਦੇਣਗੇ, ਔਰ ਦਬਾਇਆ ਵੀ ਹੈ, ਇਹਦੇ 'ਚ ਕੋਈ ਦੋ ਰਾਏ ਵੀ ਨਹੀਂ ਹੈ। ਲੇਕਿਨ ਹਿੰਦੂ ਨਾਗਰਿਕ, ਹਿੰਦੂ ਬੰਗਲਾਦੇਸ਼ੀ ਜਾਂ ਮੁਸਲਮਾਨ ਬੰਗਲਾਦੇਸ਼ੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀਗੀ। ਹੁਣ ਇਹ ਹੈਗਾ ਵੀ ਜਿਹੜੇ ਹਿੰਦੂ
ਨੈਸ਼ਨਲ ਰਜਿਸਟਰ ਆਫ ਸਿਟੀਜ਼ਨਸ਼ਿਪ ਦੇ ਵਿੱਚ ਉਹਨਾਂ ਨੇ ਕਿਹਾ ਅੱਛਾ ਇੰਨੇ ਬਾਹਰ ਰਹਿ ਗਏ, 19 ਲੱਖ ਬੰਦੇ ਬਾਹਰ ਰਹਿ ਗਏ, ਉਹਨਾਂ ਵਿੱਚੋਂ 12 ਲੱਖ ਹਿੰਦੂ ਹੈ, ਉਹ ਉਹਨਾਂ ਨੂੰ ਰੈਗੂਲਰਾਈਜ਼ ਕਰਨ ਵਾਸਤੇ ਆਪਾਂ ਕੈਬ ਲਿਆਓ, CAA ਲਿਆਓ, ਪਹਿਲੀ ਚੀਜ਼। ਦੂਸਰੀ ਜਿੱਥੇ ਤੱਕ ਗੱਲ ਹੈਗੀ ਆਰਟੀਕਲ 370 ਔਰ ਟ੍ਰਿਪਲ ਤਲਾਕ ਦੀ ਗੱਲ, ਵੈਸੇ ਤਾਂ ਇਹ ਕੋਰਟ ਦੇ ਵਿੱਚ ਮਸਲਾ, ਕੋਰਟ ਨੇ ਹਜੇ ਇਹਦੇ ਪਰ ਇਵੈਲੂਏਟ ਕਰਨਾ, ਉਹ ਦੇਖਣਾ ਕਿ ਸਬ ਜੁਡੀਸ ਹੈ ਕੀ ਹੋਣਾ ਜਾਂ ਨਹੀਂ ਹੋਣਾ। ਜਿੰਨੀਆਂ ਵੀ ਪੋਲਿਸੀਜ਼ ਬਣੀਆਂ ਇਹ ਜਿਹੜੀਆਂ ਖਾਸ ਤੌਰ 'ਤੇ ਪੋਲਿਸੀਆਂ, ਇਹ RSS ਦਾ ਅੱਜ ਤੋਂ 30 ਸਾਲ 35 ਸਾਲ 40 ਸਾਲ ਦਾ ਏਜੰਡਾ ਸੀਗਾ, ਉਹਨਾਂ ਏਜੰਡਿਆਂ ਨੂੰ ਲਾਗੂ ਕੀਤਾ ਜਾ ਰਿਹਾ, ਔਰ ਇਹ ਸਾਰੇ ਏਜੰਡੇ ਜਿਹੜੇ ਹੈਗੇ ਹੈ, ਚਾਹੇ ਉਹ 370 ਹੈ, ਚਾਹੇ ਉਹ ਤ੍ਰਿਪਲ ਤਲਾਕ ਹੈ, ਚਾਹੇ ਹੋਰ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਇੱਕ ਕਮਿਊਨਿਟੀ ਨੂੰ ਯਾਨੀ ਕਿ ਮੁਸਲਿਮਸ ਨੂੰ ਹਿੱਟ ਕਰਕੇ, ਖਾਸ ਤੌਰ 'ਤੇ CAA ਜਿਹੜਾ ਹੈਗਾ ਇਹ ਕਲੀਅਰਲੀ ਮੁਸਲਿਮਸ ਨੂੰ ਹਿੱਟ ਕਰ ਰਿਹਾ ਕਿ ਜੀ ਬਾਕੀ ਸਾਰੇ ਐਕਸੈਪਟੇਬਲ ਹੈ, ਮੁਸਲਿਮਸ ਐਕਸੈਪਟੇਬਲ ਨਹੀਂ। ਸਾਹਿਬ ਜਿਹੜੀ ਗੱਲ ਮੁਹੰਮਦ ਖਾਲ ਨੇ ਕਹੀ ਹੈ ਕਿ ਤੁਸੀਂ ਆਪਦੇ ਆਪ ਨੂੰ ਐਂਟੀ ਮੁਸਲਿਮ ਆ ਜਿਹੜਾ, ਉਹ ਕਹਿਣਾ ਪਸੰਦ ਨਹੀਂ ਕਰਦੇਗੇ, ਪਰ ਦਿਖਾਉਂਦੇ ਤੁਸੀਂ ਇਹੀ ਹੋ। ਇੱਕ ਮਿੰਟ ਅਗਰ ਸਵਾਲ ਸੁਣ ਲਓ, ਪੂਰਾ ਸੁਣੋ ਸਾਹਿਬ, ਇੰਨੇ ਕਾਲੇ ਨਾ ਪਾਓ। ਪਾਕਿਸਤਾਨੀ ਨਾਗਰਿਕਾਂ ਦੀ ਗੱਲ ਕੀਤੀ ਹੈ, 370 ਦੀ ਗੱਲ ਕੀਤੀ ਹੈ, ਟ੍ਰਿਪਲ ਤਲਾਕ ਦੀ ਗੱਲ ਕੀਤੀ ਹੈ, ਸਾਰਾ ਮੁਸਲਿਮ ਭਾਈਚਾਰਾ ਇਹਨਾਂ ਤਿੰਨਾਂ ਬਿਆਨਾਂ ਦੇ ਵਿਚਾਲੇ। ਦੇਖੀਏ, ਮੈਂ ਖਾਲਿਦ ਸਾਹਿਬ ਨੂੰ ਬੜੇ ਬੇਨਤੀ ਨਾਲ ਕਹਿਣਾ ਚਾਹੁੰਦਾ ਕਿ ਇਹ ਕਹਿੰਦੇ ਆ ਕਿ 35 ਸਾਲ ਤੋਂ RSS ਦਾ ਜਿਹੜਾ ਏਜੰਡਾ ਹੈ ਉਹ ਇਸ ਹੁਣ ਅੱਜ ਦੀ ਸਰਕਾਰ ਲਾ ਕੇ। ਮੈਂ ਖਾਲਿਦ ਸਾਹਿਬ, ਇਹ ਭਾਰਤ ਦਾ ਬਟਵਾਰਾ ਹੋਇਆ ਸੀ 1947 ਵਿੱਚ, ਔਰ ਤੁਸੀਂ ਖੁਦ ਦੱਸਿਆ ਕਿ ਇਹ ਮੁਸਲਿਮ ਸਟੇਟ, ਔਰ ਉਹਨੇ ਜਦੋਂ ਬਟਵਾਰਾ ਹੋਇਆ ਪਾਕਿਸਤਾਨ ਨੇ ਆਪਣੇ ਆਪ ਕੋ ਮੁਸਲਿਮ ਸਟੇਟ ਡਿਕਲੇਅਰ ਕਰ ਦਿੱਤਾ। ਉਸਕੇ ਬਾਅਦ ਇੱਕ ਸਮਝੌਤਾ ਹੋਇਆ, ਨਹਿਰੂ ਲਿਆਕਤ ਸਮਝੌਤਾ ਹੋਇਆ, ਔਰ ਉਸ ਨਹਿਰੂ ਲਿਆਕਤ ਸਮਝੌਤੇ ਤੇ ਜਿੱਦਾਂ ਦਜ਼ੀਆਂ ਉਡਾਈ ਗਈ, ਤਾਂ ਉਸ ਵਕਤ ਇਹ ਮਹਾਤਮਾ ਗਾਂਧੀ ਜੀ ਨੇ ਵੀ 1947 ਵਿੱਚ ਕਿਹਾ ਸੀ ਇਸ ਬਟਵਾਰੇ ਦੇ ਬਾਅਦ ਕਿ ਭਾਰਤ ਵਰਸ਼ ਦੇ ਜਿਹੜੇ ਹਿੰਦੂ ਔਰ ਸਿੱਖ ਉੱਥੇ ਚਲੇ ਗਏ ਨੇ ਉਹਨਾਂ ਨੂੰ ਆਉਂਗੇ ਤਾਂ ਵੈਲਕਮ ਹੋਣਾ ਚਾਹੀਦਾ। ਤੁਸੀਂ ਭੁੱਲ ਗਏ ਉਹਨਾਂ ਨੇ ਜਿਹੜੀ ਜਾਤੀਆਂ ਮਾਈਨੋਰਿਟੀ ਨੇ ਪਾਕਿਸਤਾਨ ਵਿੱਚ ਹੋਈਆਂ ਨੇ ਉਹ ਤੁਸੀਂ ਯਾਦ ਨਹੀਂ ਕਰ। ਭਾਰਤੀ ਜਨਤਾ ਪਾਰਟੀ NDA ਦੀ ਸਰਕਾਰ ਵਿੱਚ ਮੁਸਲਮਾਨ ਉਨੇ ਹੀ, ਮੁਸਲਿਮ ਲੋਕ ਉਤਨੇ ਹੀ ਸੁਰੱਖਿਅਤ ਹੈ ਜਿੰਨੇ ਦੂਸਰੀ ਜਾਤਾਂ ਦੇ ਲੋਕ ਹੈ। ਸੁਣ ਲੀਜੀਏ ਨਾ ਮੇਰੀ ਗੱਲ, ਫਿਰ ਬੋਲਦੇ ਰਹੀ ਹੋ, ਫਿਰ ਬੋਲ ਦੀਜੀਏ ਆਪ। ਮੈਂ ਕੀ ਕਹਿਣਾ ਕਿ ਤੁਹਾਨੂੰ ਇਹ ਕਿ ਫੋਬੀਆ ਹੋ ਗਿਆ ਹੈ ਜਿੱਦਾਂ ਦਾ ਹੁਣ ਇਹ ਕਾਨੂੰਨ ਦੇ ਧੰਜੇ। ਮੈਂ ਨੀਨਾ ਜੀ ਹੁਣੇ ਕਹਿਣ ਲੱਗੀ, ਉਹ ਆਪਣੇ ਸਵਾਲ ਪੁੱਛਿਆ ਸੀ ਕਿ ਇਹ ਹੁਣ ਕਿਉਂ ਲਿਆਏ। ਮੈਡਮ ਨੀਨਾ ਜੀ, ਇਹ ਐਕਟ ਆਜ ਨਹੀਂ ਆਇਆ, ਇਹ 2016 ਵਿੱਚ ਆਇਆ ਸੀ, ਔਰ ਇਸਦੇ ਬਾਅਦ ਇਹ ਪਾਰਲੀਮੈਂਟ ਲੋਕ ਸਭਾ ਮੈਂ ਪਾਸ ਹੋ ਗਿਆ ਸੀ, ਬਟ ਰਾਜ ਸਭਾ ਮੈਂ ਰੁਕ ਗਿਆ ਸੀ। ਠੀਕ ਹੈ ਸੁਨਾਰੇ ਸਾਹਿਬ, ਮੇਰੇ ਸਵਾਲ ਦਾ ਜਵਾਬ ਦਿਓ ਜੀ। NRC ਨਾਲ ਇਹਨੂੰ ਜੋੜ ਕੇ ਕਿਉਂ ਨਾ ਦੇਖਿਆ ਜਾਵੇ? ਦੇਖੀਏ, ਮੈਂ ਇਹ ਕਹਿਣਾ ਚਾਹੁੰਦਾ ਕਿ ਦੀਸ ਆਰ ਟੂ ਡਿਫਰੈਂਟ ਥਿੰਗ। ਤੁਸੀਂ NRC ਦੇ ਥਰੂ ਜਿਹੜੇ ਬਾਹਰ ਗਏ ਆ ਉਹ CAA ਦੇ ਥਰੂ ਅੰਦਰ ਆ ਜਾਣਗੇ? ਨਾ ਨਾ, ਦੇਖੀਏ ਸਾਹਿਬ, ਇਸ ਵਕਤ ਅੱਜ ਜਿਹੜੀ ਡਿਕਲੇਅਰ ਕਰ, ਉਹੀ ਗੱਲ ਜੋ ਤੁਸੀਂ ਕਹਿ ਰਹੇ ਹੋ, ਜੋ ਅਭੀ ਖਾਲਿਦ ਸਾਹਿਬ ਨੇ ਕਿਹਾ ਕਿ ਇਹਨੂੰ ਜੋੜ ਦੀਜੀਏ ਜਿਹੜੇ ਬਾਹਰ ਗਏ ਸੀ ਉਹ ਵਾਪਿਸ ਬਾਹਰ ਚਲੇ ਜਾਣਗੇ। ਨੋ, ਇਹ ਜਿਹੜਾ ਅਮੈਂਡਮੈਂਟ ਬਿੱਲ ਹੈ ਉਹਨੂੰ ਜਿਹੜੇ ਦੁਖੀ ਲੋਕ ਉੱਥੇ ਜੋ ਉੱਥੇ ਅੱਤਿਆਚਾਰ ਪਾਕਿਸਤਾਨ ਵਿੱਚ ਹਿੰਦੂ ਸਿੱਖ ਪਾਰਸੀਆਂ 'ਤੇ ਹੋਏ ਉਹ ਵਾਪਿਸ ਆਉਣ ਨੇ, ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਔਰ ਇਹ ਸਾਡਾ, ਤੁਸੀਂ ਧਰਮ ਆਧਾਰਿਤ ਕਿਉਂ ਕਰ ਰਹੇ ਹੋ ਫਿਰ? ਧਰਮ ਆਧਾਰਿਤ ਕਿਉਂ ਕਰ ਰਹੇ ਹੋ? ਕਿੱਥੇ ਧਰਮ? ਜੇ ਇੱਕ ਮਿੰਟ ਫਿਰ, ਇੱਕ ਧਰਮ ਆਧਾਰਿਤ ਇਦਾਂ ਹੀ ਸੋਚਦੇ ਆ ਵੀ ਜੇ ਕਿਸੇ ਤੇ ਕੋਈ ਪ੍ਰਤਾੜਨਾ ਹੁੰਦੀ ਹੈ, ਕਿਸੇ ਤਸ਼ੱਦਦ ਹੋ ਰਿਹਾ, ਕਿਸੇ ਦਾ ਜ਼ੁਲਮ ਹੋ ਰਿਹਾ, ਉਹਨੂੰ ਇੰਡੀਆ ਵੈਲਕਮ ਕਰ ਰਿਹਾ, ਇਹੀ ਕਹਿਣਾ ਚਾਹ ਰਹੇ ਹੋ? ਫਿਰ ਧਰਮ ਆਧਾਰਿਤ ਵੈਲਕਮ ਕਿਉਂ ਕਰਦੇ ਪਏ ਹੋ? ਨਾ, ਧਰਮ ਆਧਾਰਿਤ, ਅਬ ਜੇ 6 ਧਰਮ ਦੀ ਗੱਲ ਕੀਤੀ ਹੈ, ਦੇਖੀਏ ਇਹ ਸੈਕੂਲਰਿਜ਼ਮ, ਦੂਸਰੀ ਸਾਡੇ ਅਪੋਜੀਸ਼ਨ ਪਾਰਟੀਆਂ ਦਾ ਸੈਕੂਲਰਿਜ਼ਮ, ਸਿਰਫ ਇੱਕ ਮੁਸਲਮਾਨ ਹੈ ਸਾਡੇ ਕੋਲ, 6 ਧਰਮ ਤੇ ਇੱਥੇ ਆ ਗਏ। ਸਾਡੇ ਸੈਕੂਲਰਿਜ਼ਮ ਦੇ ਵਿੱਚ ਮੁਸਲਮਾਨ ਨਹੀਂ ਹੈ? ਨੋ, ਸਾਡੇ ਸੈਕੂਲਰਿਜ਼ਮ ਸਭ ਸਾਰੇ ਹੈ, ਔਰ ਮੈਂ ਆਪ ਦੀ ਦਿਲਾਂ ਚਾਹੁੰਦਾ ਕਿ 566 ਮੁਸਲਮਾਨ, ਇੱਕ ਗੱਲ ਮੈਂ ਕਹਿ ਰਿਹਾ ਛੋਟੀ ਜੀ, ਇੱਕ ਮਿੰਟ, ਮੈਂ 566 ਮੁਸਲਮਾਨ ਸਾਡੀ NDA ਸਰਕਾਰ ਵਿੱਚ ਇੱਥੇ ਦੀ ਨਾਗਰਿਕਤਾ ਲੈ ਚੁੱਕੇ ਨੇ। ਮੈਂ ਜਸਟ ਇੱਕ ਗੱਲ ਕਹਿੰਦਾ ਸੀਗਾ ਕਿ ਪਾਰਟੀਸ਼ਨ ਦੀ ਗੱਲ ਕਰ ਰਹੇ ਹਾਂ, ਅਫਗਾਨਿਸਤਾਨ ਵਿੱਚ ਕਿੱਥੋਂ ਆ ਗਿਆ? ਅਫਗਾਨਿਸਤਾਨ ਦਾ ਪਾਰਟੀਸ਼ਨ ਪਲਾਨ ਦਾ ਪਾਰਟ ਸੀਗਾ, ਉਹ ਇੱਕ ਹਿੱਸਾ ਹੈ। ਮੁਸਲਮਾਨਾਂ ਦੇ ਉੱਪਰ ਚਾਈਨਾ ਦੇ ਵਿੱਚ ਵੀ ਜ਼ੁਲਮ ਹੋ ਰਹੇ ਆ, ਤੁਸੀਂ ਕਹੋ ਜੀ ਜ਼ੁਲਮ ਵਾਲੇ ਜਿੰਨੇ ਬੰਦੇ ਸਾਰੇ ਆ ਚਾਈਨਾ ਤੋਂ ਜਿਹੜੇ ਹੈਗੇ ਉਹਨਾਂ ਨੂੰ ਵੀ ਵੈਲਕਮ ਕਰ ਲਓ, ਫਿਰ ਜਿਹੜੇ ਹੈਗੇ ਤਾਮਿਲਸ ਵੀ ਵੈਲਕਮ ਕਰ ਲਓ, ਫਿਰ ਤਿਬਤੀਅਨ ਤੇ ਨੇਪਾਲੀ ਜਿਹੜੇ ਹੈਗੇ ਆ ਉਹ ਕਿਉਂ ਪਿੱਛੇ ਰਹਿਣ? ਉਹਨਾਂ ਨੂੰ ਵੀ ਵੈਲਕਮ ਕਰ ਲਓ। ਰੋਹਿੰਗਿਆਸ ਨੂੰ ਵੀ ਵੈਲਕਮ ਕਰ ਲਓ। ਪਰ ਗਦਾਰਾ ਸਾਹਿਬ, ਸਵਾਲ ਇਹ ਵੀ ਹੈਗਾ ਚਾਈਨਾ ਦੇ ਖਿਲਾਫ, ਤਾਂ ਜੇ ਮੁਸਲਮਾਨਾਂ ਤੇ ਚਾਈਨਾ ਤਸ਼ੱਦਦ ਢਾ ਰਿਹਾ ਤੇ ਮੁਸਲਮਾਨ ਕੰਟਰੀ ਨਹੀਂ ਬੋਲਦੇ ਵੀ ਚਾਈਨਾ ਦੇ ਖਿਲਾਫ? ਨਹੀਂ, ਤੁਸੀਂ ਬੋਲੋ, ਕਿਉਂਕਿ ਤੁਸੀਂ ਸਭ ਦਾ ਕਹਿਣਾ ਚਾਹੁੰਦਾ। ਆਪਾਂ ਯਾਦ ਕਰੀਏ 19 ਦਸੰਬਰ 1947 ਹਰਿਆਣੇ ਦੇ ਜਿਹੜਾ ਮੇਵਾਤ ਦਾ ਏਰੀਆ ਹੈ, ਰਾਜਸਥਾਨ ਦਾ ਵੀ ਹਿੱਸਾ ਪੈਂਦਾ, ਉੱਥੇ ਮੇਵਾਤ ਦੇ ਵਿੱਚੋਂ ਮੇਵਾ ਨੂੰ ਇੱਥੋਂ ਕੱਢਿਆ ਜਾ ਰਿਹਾ ਸੀ, ਪਾਕਿਸਤਾਨ ਵਾਸਤੇ ਮਜਬੂਰ ਹੋ ਰਹੀ ਸੀ। ਮੇਵ ਗਾਂਧੀ ਜੀ ਕੋਲ ਗਏ, ਗਾਂਧੀ ਘਾਸੇੜਾ ਗਏ 19 ਦਸੰਬਰ 1947 ਨੂੰ, ਉਹਨਾਂ ਨੇ ਕਿਹਾ ਇਹ ਦੇਸ਼ ਉਨਾ ਹੀ ਤੁਹਾਡਾ ਜਿੰਨਾ ਮੇਰਾ। ਉਹ ਰੁਕੇ ਉੱਥੇ, ਗਾਂਧੀ ਨੂੰ ਜਦੋਂ ਆਪਾਂ ਯਾਦ ਕਰਦੇ ਹਾਂ ਤੇ ਫਿਰ ਪੂਰਾ ਯਾਦ ਕਰੀਏ, ਮੇਵ 90,000 ਮੇਵ ਜਿਹੜਾ ਉੱਧਰ ਚਲਾ ਗਿਆ ਸੀ ਉਹ ਵਾਪਸ ਲੁੱਟ ਕੇ ਆਇਆ। ਗਾਂਧੀ ਜੀ ਨੂੰ ਪੂਰਾ ਯਾਦ ਕਰੀਏ ਇੱਕ ਗੱਲ।
ਦੂਜੀ ਗੱਲ ਤਿੰਨ ਤਲਾਕ ਦੀ ਗੱਲ ਆਈ, ਤਿੰਨ ਤਲਾਕ ਬਾਰੇ ਅਚਾਨਕ ਇਹ ਕਹਿ ਦੇਣਾ ਕਿ ਇੱਕੋ ਹੀ ਰਾਏ ਨਹੀਂ, ਵੁਮੈਨ ਦੇ ਪਰਸਪੈਕਟਿਵ ਨਾਲ ਉਹਨੂੰ ਵੇਖਿਆ ਜਾਣਾ ਚਾਹੀਦਾ, ਬਿਲਕੁਲ ਸਮੀਕਸ਼ਾ ਹੋਣੀ ਚਾਹੀਦੀ ਹੈ, ਜਦੋਂ ਹਮੇਸ਼ਾ ਕਿਸੇ ਵੀ ਲਾਅ ਦੀ ਹੋਣੀ ਚਾਹੀਦੀ ਉਹਦੀ ਵੀ ਹੋਣੀ ਚਾਹੀਦੀ ਹੈ। 370 ਜਿਸ ਤਰ੍ਹਾਂ ਲਾਗੂ ਕੀਤਾ ਗਿਆ, ਹਟਾਇਆ ਗਿਆ, ਪਾਕਿਸਤਾਨ ਨਾਲ ਜਿਹੜੇ ਸਮਝੌਤੇ ਸੀ ਕਸ਼ਮੀਰ ਦੇ ਇਸ਼ੂ 'ਤੇ ਜਿਹੜੇ ਸਮਝੌਤੇ ਸੀ ਉਹਨਾਂ ਨੂੰ ਬਿਲਕੁਲ ਬਹਾਲ ਕਰਨਾ ਚਾਹੀਦਾ, ਬਿਲਕੁਲ ਹੋਣਾ ਚਾਹੀਦਾ। ਜਿਹੜੀ ਨਾਗਰਿਕਤਾ ਦੇ ਸਵਾਲ ਹੈ ਜਿਹੜਾ ਮੋਦੀ ਸਾਹਿਬ ਨੇ ਕਿਹਾ, ਉਸੇ ਨਾਲ ਮੈਂ ਤੀਜੀ ਗੱਲ ਨੂੰ ਜੋੜ ਰਿਹਾ, ਉਹਨਾਂ ਨੇ ਕਿਹਾ ਨਾ ਪਾਕਿਸਤਾਨ ਕੇ ਸਭ ਨਾਗਰਿਕੋਂ ਕੋ ਬਣਾ ਦੇਂਗੇ, ਕਿਸੇ ਕਾ ਇਹ ਆਰਗੂਮੈਂਟ ਨਹੀਂ ਹੈ, ਕੋਈ ਆਰਗੂਮੈਂਟ ਨਹੀਂ ਦੇ ਰਹੇ ਮੋਦੀ ਸਾਹਿਬ, ਇੱਥੇ ਗੁਬਰਾ ਕਰ ਰਹੇ ਨੇ, ਆਰਗੂਮੈਂਟ ਕੀ ਹੈ? ਨਹੀਂ ਇੱਕ ਮਿੰਟ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹੋ ਜਿਹੇ ਬਿਆਨ ਦੇਣੇ ਚਾਹੀਦੇ ਸਰ? ਦੇਸ਼ ਦਾ ਪ੍ਰਧਾਨ ਮੰਤਰੀ ਸਾਡੀ ਬਦਕਿਸਮਤੀ ਹੈ ਕਿ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਝੂਠ ਬੋਲਦਾ, ਐਸੇ ਤਰ੍ਹਾਂ ਦੀ ਗੁਮਰਾਹ ਕਰਨ ਵਾਲੀ ਗੱਲਾਂ ਕਰਦਾ। ਮੈਂ ਗੱਲ ਪੂਰੀ ਕਰਦਾ, ਕਿਵੇਂ ਕਰਦਾ? ਉਹਨਾਂ ਨੇ ਕਿਹਾ ਪਾਕਿਸਤਾਨ ਦੇ ਹਰ ਨਾਗਰਿਕ ਨੂੰ ਨਹੀਂ, ਗੱਲ ਇਹ ਹੈ ਤੁਸੀਂ ਕੋਈ ਕ੍ਰਾਈਟੇਰੀਆ ਬਣਾਓ, ਤੁਸੀਂ ਕਹੋ ਰਿਲੀਜੀਅਸ ਆਧਾਰ 'ਤੇ ਪਰਸੀਕਿਊਟਡ ਜਿਹੜੇ ਹੈ ਅਸੀਂ ਉਹਨਾਂ ਨੂੰ ਨਾਗਰਿਕਤਾ ਦੇਵਾਂਗੇ। ਮੈਂ ਕਹਿੰਦਾ ਤੁਸੀਂ 7 ਦੇਸ਼ ਵੀ ਨਹੀਂ, ਤੁਸੀਂ 2 ਦੇਸ਼ ਵੀ ਕਰ ਲਓ, 3 ਕਰ ਲਓ ਜਿਹੜੇ ਤੁਸੀਂ ਕੀਤੇ ਨੇ, ਪਰ ਰਿਲੀਜੀਅਸ ਪਰਸੀਕਿਊਟਡ ਕਰੋ, ਫਿਰ ਅਹਿਮਦੀਆਂ ਨੂੰ ਕਿਉਂ ਛੱਡ ਰਹੇ ਹੋ? ਹੁਣ ਰਹੇਗੀ ਗੱਲ ਕਿ ਸੈਕੂਲਰਿਜ਼ਮ 'ਤੇ ਚੋਟ ਕਿਵੇਂ ਹੈ। ਸਾਡਾ ਦੇਸ਼ ਦਾ ਸੰਵਿਧਾਨ ਇਹ ਕਹਿੰਦਾ ਇੱਥੇ ਰਹਿਣ ਵਾਲੇ ਜਿਹੜੇ ਪਰਸਨਸ ਨੇ, ਇੱਥੇ ਰਹਿਣ ਵਾਲੇ ਜਿਹੜੇ ਲੋਕ ਨੇ, ਜਦੋਂ ਤੁਸੀਂ ਇਲੀਗਲ ਮਾਈਗ੍ਰੈਂਟਸ ਨੂੰ ਐਗਜ਼ੈਂਪਟ ਕਰ ਦਿੰਦੇ ਹੋ ਇੱਕ ਵਰਗ ਵਿਸ਼ੇਸ਼ ਦੇ, ਉਹ 6 ਧਰਮ ਹੋਣ 'ਚ 4 ਹੋਣ 'ਚ 3 ਹੋਣ, ਜੇ ਮੁਸਲਮਾਨਾਂ ਨੂੰ ਵਿੱਚ ਜੋੜ ਲਿਆ ਗਿਆ ਹੁੰਦਾ ਤੇ ਕ੍ਰਿਸਚਨ ਨੂੰ ਬਾਹਰ ਕਰ ਦਿੱਤਾ ਗਿਆ ਹੁੰਦਾ, ਹਿੰਦੂਆਂ ਨੂੰ ਬਾਹਰ ਕਰ ਦਿੱਤਾ ਗਿਆ ਹੁੰਦਾ, ਸਿੱਖਾਂ ਨੂੰ ਬਾਹਰ ਕਰ ਦਿੱਤਾ ਹੋ ਗਿਆ ਹੁੰਦਾ, ਫਿਰ ਵੀ ਸੈਕੂਲਰਿਜ਼ਮ 'ਤੇ ਉਸੇ ਤਰ੍ਹਾਂ ਦੀ ਚੋਟ ਸੀ ਜਿਵੇਂ ਹੁਣ ਹੋ ਰਹੀ ਹੈ। ਇਸ ਕਰਕੇ ਤੁਸੀਂ ਇੰਡੀਆ ਦੇ ਵਿੱਚ ਰਹਿਣ ਵਾਲੇ ਪਰਸਨਸ ਨੂੰ ਇੱਕ ਕੈਟੇਗਰੀ ਬਣਾਈ, ਉਹ ਇਲੀਗਲ ਮਾਈਗ੍ਰੈਂਟ ਨੇ, ਤੁਸੀਂ ਉਹਦੇ 'ਚ 6 ਚੁਣ ਲਏ, ਮੁਸਲਮਾਨ ਬਾਹਰ ਕਰ ਦਿੱਤੇ। ਇਹ ਇੰਡੀਆ ਦਾ ਜਿਹੜਾ ਆਈਡੀਆ ਆਫ ਇੰਡੀਆ ਹੈ ਉਹਦੇ ਖਿਲਾਫ ਹੈ। ਇਹ ਮੁਸਲਮਾਨਾਂ ਨੂੰ ਬਾਹਰ ਕਰਕੇ ਜਾਂ ਬਾਹਰ ਕਰਨ ਦਾ ਵੀ ਇਰਾਦਾ ਨਹੀਂ ਗਾ, ਇਹ ਸੰਭਵ ਹੀ ਨਹੀਂ ਕਿ ਕਰ ਸਕਣ। ਦੇਸ਼ ਦੇ ਵਿੱਚ ਅਸ਼ਾਂਤੀ ਹੋ ਜਾਏਗੀ, ਦੇਸ਼ ਦੇ ਵਿੱਚ ਅਰਾਜਕਤਾ ਹੋ ਜਾਏਗੀ। ਇੱਕ ਲਾਈਨ ਡਰਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸਰ, ਉਸ ਤੋਂ ਅੱਗੇ ਹਿੰਦੂਆਂ ਨੂੰ ਪੋਲਰਾਈਜ਼ ਕਰਕੇ, ਲੋਕਾਂ ਨੂੰ ਧਾਰਮਿਕ ਮੁੱਦਿਆਂ ਦੇ ਵਿੱਚ ਬਹਾ ਕੇ, ਸਾਰੇ ਮੁੱਦਿਆਂ ਤੋਂ ਧਿਆਨ ਹਟਾ ਕੇ, ਤੇ ਇੱਕ ਤਰ੍ਹਾਂ ਦੀ ਵੋਟ ਦੀ ਪੋਲਿਟਿਕਸ, ਵੋਟ ਮਸ਼ੀਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦੇਸ਼ ਦੇ ਲੋਕਾਂ ਨੂੰ ਗੁੰਮਰਾਹ ਕਰਕੇ, ਝੂਠ ਬੋਲ ਕੇ, ਇੱਕ ਤਰ੍ਹਾਂ ਉਹਨਾਂ ਨੂੰ ਮਾਈਂਡ ਸਾਫ਼ ਕਰਨ ਦੀ ਕੋਸ਼ਿਸ਼। ਥੋੜਾ ਬ੍ਰੇਕ ਵਾਲਾ, ਬ੍ਰੇਕ ਤੋਂ ਵਾਪਸ ਆਊਂਗਾ। ਇਹ ਵਾਰ ਵਾਰ ਡਿਬੇਟ ਦੇ ਵਿੱਚ ਪਾਰਟ ਆ ਰਿਹਾ, ਜਦੋਂ ਵੀ ਅਸੀਂ ਡਿਬੇਟ ਕਰਦੇ ਹਾਂ ਕਿ ਪੋਲਰਾਈਜੇਸ਼ਨ ਆ ਜਿਹੜੀ ਉਹ ਕੀਤੀ ਜਾ ਰਹੀ ਹੈ, ਕਿ ਨਾਗਰਿਕਤਾ ਸੋਧ ਕਾਨੂੰਨ ਕਿਉਂ ਲੁੱਟਿਆ ਸਕੂਨ, ਪਰ ਜਦੋਂ ਸਵਾਲ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਪੁੱਛੇ ਜਾਣ ਤੇ ਉਦੋਂ ਕੀ ਜਵਾਬ ਮਿਲਦਾ, ਤੇ ਜਦੋਂ ਦੇਸ਼ ਦੀਆਂ ਜਿਹੜੀਆਂ ਬਾਕੀ ਵਿਰੋਧੀ ਧਿਰਾਂ ਹੈਗੀਆਂ ਉਹ ਰਾਸ਼ਟਰਪਤੀ ਨੂੰ ਮਿਲਣ ਪਹੁੰਚ ਜਾਣ, ਉਹਨਾਂ ਦਾ ਵਫਦ ਆ ਜਿਹੜਾ ਉਹ ਕੀ ਸਵਾਲ ਖੜੇ ਕਰਦਾ ਹੈਗਾ, ਉਹਨਾਂ ਸਵਾਲਾਂ ਵਿੱਚ ਕੋਈ ਦਮ ਹੈ ਜਾਂ ਨਹੀਂ, ਬ੍ਰੇਕ ਤੋਂ ਵਾਪਸ ਆ ਕੇ ਇਹ ਸਵਾਲ ਪੁੱਛਣੇ ਜ਼ਰੂਰ ਆ। ਸਵਾਲ ਇੱਕੋ ਹੀ ਪੁੱਛਣਾ, ਵੱਡਾ ਸਵਾਲ ਇਹ ਪੁੱਛ ਰਿਹਾ ਇਸ ਡਿਬੇਟ ਦੇ ਵਿੱਚ, ਨਾਗਰਿਕਤਾ ਕਾਨੂੰਨ ਦੇ ਮਸਲੇ ਅਤੇ ਕਾਨੂੰਨ ਦੀਆਂ ਧੱਜੀਆਂ ਕੌਣ ਉਡਾ ਰਿਹਾ? ਮੈਂ ਇੱਕ ਮਿੰਟ ਆ ਰਿਹਾ ਸੁਣਵਾਲੀ ਸਭ ਤੁਹਾਡੇ ਕੋਲ। ਗੁਰਮਨੀਤ ਮਾਂਗੜ, ਮੈਨੂੰ ਇੱਕ ਸਵਾਲ ਦਾ ਜਵਾਬ ਦੇ ਦਿਓ। ਹਾਂਜੀ, ਪ੍ਰਧਾਨ ਮੰਤਰੀ ਸਾਹਿਬ ਗੁੰਮਰਾਹ ਕਰ ਰਹੇ ਜਾਂ ਤੁਸੀਂ ਗੁੰਮਰਾਹ ਕਰ ਰਹੇ ਦੇਸ਼? ਆਫਕੋਰਸ ਮੋਦੀ ਜੀ ਗੁੰਮਰਾਹ ਕਰ ਰਹੇ ਨੇ ਜੀ। ਹੁਣ ਮੇਰਾ ਇੱਕ ਸਿੰਪਲ ਜਿਹਾ ਸਵਾਲ ਹੈ ਵੀ ਹੁਣ ਇਹਨਾਂ ਨੇ 3 ਕੰਟਰੀਜ਼ ਕਹਿਤੀਆਂ, ਵਿੱਚ ਇੱਕ ਹੋਰ ਦਲੀਲ ਆ ਗਈ ਜੀ ਅਫਗਾਨਿਸਤਾਨ ਸਾਡੇ ਨੇਬਰਿੰਗ ਨਹੀਂ ਹੈਗਾ, ਜਾਂ ਜਿਹੜੀ ਡਿਵੀਜ਼ਨ ਹੋਈ ਹੈਗੀ ਇੰਡੀਆ ਪਾਕਿਸਤਾਨ ਦੀ। ਹੁਣ ਪੂਰੀ ਦੁਨੀਆ ਨੂੰ ਪਤਾ ਹੈ ਕਿ ਈਵਨ ਇਨ ਮੁਸਲਿਮਸ ਜਿੱਥੇ ਸੁੰਨੀ ਮਜੋਰਿਟੀ ਹੈ ਉੱਥੇ ਸ਼ੀਆ ਅਨਕੰਫਰਟੇਬਲ ਹੈ, ਜਿੱਥੇ ਸ਼ੀਆ ਮਜੋਰਿਟੀ ਹੈ ਉੱਥੇ ਸੁੰਨੀ ਹੈ, ਐਂਡ ਇਨ ਕੇਸ ਆਫ ਪਾਕਿਸਤਾਨ ਜਿਹੜੇ ਅਹਿਮਦੀ ਹੈ ਉਹਨਾਂ ਨੂੰ ਵੀ ਬਹੁਤ ਉਹਨਾਂ ਨੂੰ ਸੈਕਿੰਡ ਕਲਾਸ ਸਿਟੀਜ਼ਨ ਦੀ ਤਰ੍ਹਾਂ ਉੱਥੇ ਦੇਖਿਆ ਜਾ ਰਿਹਾ। ਉਹ ਇਕੁਅਲੀ ਜਿੱਦਾਂ ਆਪਣੀ ਮਨੋਰਿਟੀਜ਼ ਡਿਸਟਰਬ ਹੈਗੀਆਂ ਨੇ ਜਾਂ ਇਨਸਿਕਿਓਰ ਫੀਲ ਕਰਦੀਆਂ ਪਾਕਿਸਤਾਨ ਦੇ ਵਿੱਚ, ਲਾਈਕ ਵਾਈਜ਼ਲੀ ਉਹ ਵੀ ਕਰ ਰਹੀਆਂ। ਦੂਜੀ ਗੱਲ ਵੀ ਇੱਥੇ ਅਹਿਮਦੀਆਂ ਜਿਹੜੇ ਰਹਿ ਰਹੇ ਅਹਿਮਦੀਆਂ ਸਿਕਿਓਰ ਹੈ ਇੱਥੇ ਇੰਡੀਆ ਦੇ ਵਿੱਚ? ਬਿਲਕੁਲ, ਜੇ ਦੇਖਿਆ ਜਾਵੇ ਇੰਡੀਆ ਦੇ ਵਿੱਚ ਉਹਨਾਂ ਨਾਲ ਇੰਨੇ ਜ਼ਿਆਦਾ ਉਹ ਨਹੀਂ ਕੀਤੀ ਜਾ ਰਹੀ ਹੈ। ਜਿ ਗਵਰਨਮੈਂਟ ਦੇਖੋ ਜੇ ਕੋਈ ਸੁਸਾਇਟੀ ਆਪਣਾ ਇੰਟਰ ਉਹ ਕਰ ਲਵੇ ਉਹ ਦੈਟ ਇਜ਼ ਅ ਡਿਫਰੈਂਟ ਕੇਸ, ਪਰ ਗਵਰਨਮੈਂਟ ਕੋਈ ਵੀ ਜਿਹੜੀ ਭਾਈਚਾਰਾ ਸਿਕਿਓਰ ਹੈ ਦੇਖੋ ਇਸ ਵੇਲੇ ਨਹੀਂ ਹੈਗਾ ਜੀ। ਇਸ ਵੇਲੇ ਤੁਹਾਡੇ ਵੇਲੇ ਸਿਕਿਓਰ ਸੀ? ਅਸੀਂ ਪੂਰੀ ਕੋਸ਼ਿਸ਼ ਕੀਤੀ ਵੀ ਸੈਕੂਲਰਿਜ਼ਮ ਨੂੰ। ਤੁਹਾਡੇ ਵੇਲੇ ਇਨਸਿਕਿਓਰ ਕੌਣ ਸੀ? ਸਾਡੇ ਵੇਲੇ ਇਨਸਿਕਿਓਰ ਕੋਈ ਵੀ ਨਹੀਂ ਸੀਗਾ ਜੀ ਇੰਡੀਆ ਦੇ ਵਿੱਚ। ਭੁੱਲ ਜਾਣੇ ਲੱਗਦਾ ਤੁਸੀਂ? ਨਹੀਂ ਭੁੱਲਦੇ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ ਭੁੱਲਦੇ ਜੀ, ਬਿਲਕੁਲ ਨਹੀਂ ਭੁੱਲਦੇ। 1984 ਨੂੰ ਕਿੱਥੇ ਭੁੱਲੋਗੇ ਤੁਸੀਂ? ਨਹੀਂ ਨਹੀਂ ਭੁੱਲਦੇ ਜੀ, ਉਹਨਾਂ ਸਾਡੇ ਪ੍ਰਾਈਮ ਮਿਨਿਸਟਰ ਨੇ, ਇਹ ਸਾਰੇ ਤੁਸੀਂ ਉਹ ਪ੍ਰਾਈਮ ਮਿਨਿਸਟਰ ਨੇ, ਉਹ ਸਾਰੇ ਤੁਸੀਂ ਉਹ ਪੋਲਿਟਿਕਸ ਕਰ ਰਹੇ ਹੋ ਤੁਹਾਨੂੰ ਸ਼ੂਟ ਕਰਦੀ ਹੈ। ਸਾਡੇ ਪ੍ਰਾਈਮ ਮਿਨਿਸਟਰ ਮੁਹੰਮਦ ਖਾਲਿਦ, ਇੱਕ ਮਿੰਟ ਪਲੀਜ਼, ਇੱਕ ਮਿੰਟ ਪਲੀਜ਼, ਕੇਪੀ ਜੀ ਇਹਦਾ ਜਵਾਬ ਲਓ। ਸਾਡੇ ਪ੍ਰਾਈਮ ਮਿਨਿਸਟਰ ਨੇ ਪਾਰਲੀਮੈਂਟ ਦੇ ਵਿੱਚ ਖੜੇ ਹੋ ਕੇ ਮਾਫੀ ਮੰਗੀ ਹੈ ਤੁਹਾਡੇ ਤੇ, ਹੈ ਜੋ ਸਾਡੇ ਇੱਕ ਮਿੰਟ ਪਲੀਜ਼, ਮਿਸਟਰ ਡਾਕਟਰ ਮਨਮੋਹਨ ਸਿੰਘ ਨੇ ਪਾਰਲੀਮੈਂਟ ਦੇ ਵਿੱਚ 84 ਦੀ ਮਾਫੀ ਮੰਗੀ ਹੈ ਤੁਹਾਡੇ ਜੈਗੀ ਗੁਰ ਤੇ ਗੁਜਰਾਤ ਦੇ, ਤੁਸੀਂ ਮਾਫੀ ਮੰਗੀ ਹੋਵੇ। ਦੇਖੋ ਇੱਦਾਂ ਹੈਗਾ ਵੀ ਇਹ ਗੱਲ ਕਹਿਣੀ ਕਿ ਜਿੱਥੇ ਸ਼ੀਆ ਮੈਜੋਰਿਟੀ ਚ ਹੈ ਉੱਥੇ ਸੁੰਨੀ ਹੈ, ਸੁੰਨੀ ਸ਼ੀਆ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਸਿਰਫ 2 ਕੰਟਰੀ
ਔਰ ਉੱਥੇ ਕਿਤੇ ਉਹ ਨਹੀਂ ਹੈ। ਇਹ ਇੱਕ ਖਾਲੀ ਜੀ ਪਾਕਿਸਤਾਨ ਇੱਕ ਮਿੰਟ ਪਾਕਿਸਤਾਨ ਦੇ ਵਿੱਚ ਆਫਕੋਰਸ ਜਿਹੜੇ ਸ਼ੀਆ ਹੈਗੇ ਆ ਜਾਂ ਜਿਹੜੇ ਹੈਗੇ ਆ ਅਹਿਮਦੀਆਜ਼ ਉਹਨਾਂ ਦੇ ਉੱਪਰ ਹੈ, ਉਹਨਾਂ ਉੱਪਰ ਪੜਤਾੜਨਾ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹਨ। ਇੰਡੀਆ ਦੇ ਵਿੱਚ ਜਿੱਥੇ ਤੱਕ ਗੱਲ ਹੈਗਾ ਇਹਨਾਂ ਦੀ ਅਹਿਮਦੀਆ ਦੀ, ਤੁਹਾਨੂੰ ਪਤਾ ਕਾਦੀਆਂ ਦੇ ਵਿੱਚ ਸਿਰਫ ਇੱਕ ਮਹੱਲਾ ਅਹਿਮਦੀਆਂ ਦਾ, ਮੈਂ ਉੱਥੇ ਵਿਜ਼ਿਟ ਕਰਕੇ ਉਹਨਾਂ ਦੇ ਗੈਸਟ ਹਾਊਸ ਦੇ ਵਿੱਚ ਰਹਿ ਕੇ ਆਇਆ ਹੋਇਆ, ਸਿਰਫ ਇੱਕ ਮਹੱਲਾ, ਇਸ ਕਰਕੇ ਉਹਨਾਂ ਦੀ ਪੜਤਾੜਨਾ ਇੱਥੇ ਹੋਏਗੀ। ਹਾਂ ਇੰਨਾ ਜ਼ਰੂਰ ਹੈ ਕਿ 2014 ਤੋਂ ਬਾਅਦ ਜਿਸ ਵੇਲੇ ਦੀ ਮੋਦੀ ਸਰਕਾਰ ਆਈ ਹੈ, ਇੱਕ ਮੈਂਟਲ ਟੋਰਚਰ ਮੁਸਲਮਾਨਾਂ ਨੂੰ ਕੀਤਾ ਜਾ ਰਿਹਾ ਉਹਨਾਂ ਦੀਆਂ ਪੋਲਿਸੀਜ਼ ਕਰਕੇ ਜਾਂ ਉਹਨਾਂ ਦੇ ਦੋਸਤਾਂ ਕਰਕੇ, ਚਾਹੇ ਉਹ ਗਾਏ ਹੱਤਿਆ ਹੈ, ਚਾਹੇ ਬਰਿਆਨੇ ਦੀ ਪੋਲੀਟਿਕਸ ਹੈ, ਚਾਹੇ ਘਰ ਵਾਪਸੀ ਦੀ ਪੋਲੀਟਿਕਸ ਹੈ, ਚਾਹੇ ਲਿੰਚਿੰਗ ਮੌਬਸ ਹੈ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਇੱਕ ਮੈਂਟਲ ਸ਼ੌਕ ਜਾਂ ਮੈਂਟਲ ਜਿਹੜੀ ਪੜਤਾੜਨਾ ਹੋ ਰਹੀ ਹੈ, ਇਹਦੇ 'ਚ ਕੋਈ ਦੋ ਮਾਨਸਿਕ ਤਸੱਦ ਦਿੱਤਾ ਜਾ ਰਿਹਾ। ਨੀਰਾ ਮਿੱਤਲ ਜੀ, ਮੋਦੀ ਸਾਹਿਬ ਗੁੰਮਰਾਹ ਕਰ ਰਹੇ ਆ? ਬਿਲਕੁਲ ਜੀ, ਗੁੰਮਰਾਹ ਕਰ ਰਹੇ ਆ। ਜਿਵੇਂ ਹੁਣ ਇਹਨਾਂ ਨੇ ਦੱਸਿਆ ਕਿ ਜਦੋਂ ਦੀ ਮੋਦੀ ਸਰਕਾਰ ਆਈ ਹੈ ਤਾਂ ਮੁਸਲਮਾਨ ਇੱਕ ਸੇਫ ਨਹੀਂ ਹੈ, ਜਦੋਂ ਕਿ ਸਾਡਾ ਜਿਹੜਾ ਭਾਰਤ ਦੇਸ਼ ਹੈ ਇਹ 'ਚ ਅਸੀਂ ਸਾਰੇ ਮਿਲ ਕੇ ਰਹਿ ਰਹੇ ਹਾਂ। ਪਰ ਜਦੋਂ ਦੇ ਮੋਦੀ ਸਰਕਾਰ ਆਈ ਹੈ ਇਹਨਾਂ ਨੇ ਇੱਕ ਇਹ ਬਣਾਤਾ ਕਿ ਮੁਸਲਮਾਨ ਮੁਸਲਮਾਨ, ਪਤਾ ਨਹੀਂ ਮੁਸਲਮਾਨ ਕਿਆ ਹੈ। ਜਦੋਂ ਸਾਨੂੰ ਲੋਕਾਂ ਨੂੰ ਸਾਡੀ ਡੈਮੋਕ੍ਰੇਟਿਕ ਕੰਟਰੀ ਹੈ, ਸਾਨੂੰ ਲੋਕਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ, ਤਾਂ ਕਿਉਂ ਇਹ ਗੇਮਾਂ ਖੇਲੀਆਂ ਜਾ ਰਹੀਆਂ? ਹੁਣ ਜੋ ਜਾਮੀਆਂ ਵਿੱਚ ਹੋਇਆ ਉਹ ਬੱਚਿਆਂ 'ਤੇ ਤਸ਼ੱਦਦ ਕਿਉਂ ਹੋਏ? ਪੁਲਿਸ ਨੇ ਤਸ਼ੱਦਦ ਕੀਤੇ, ਇਹ ਕਿਉਂ ਹਿੰਸਾ ਭੜਕਾਈ ਜਾ ਰਹੀ ਹੈ? ਜਿਹੜੇ ਬੱਚੇ ਅੱਜ ਹਰ ਜਗ੍ਹਾ 'ਤੇ, ਮੇਰੇ ਬੱਚੇ ਵੀ ਹੋਸਟਲ 'ਚ ਨੇ, ਉਹ ਵੀ ਡਰ ਰਹੇ ਨੇ ਕਿ ਪਤਾ ਨਹੀਂ ਕਿਆ ਹੋ ਜਾਏ। ਤਾਂ ਇਹ ਚੀਜ਼ਾਂ ਕਿਉਂ ਭੜਕਾਈਆਂ ਜਾ ਰਹੀਆਂ? ਮੋਦੀ ਸਰਕਾਰ ਹੀ ਕਰ ਰਹੀ ਹੈ। ਸਾਨੂੰ ਉਮੀਦ ਸੀ ਕਿ ਇਹ ਸਰਕਾਰ ਆਈ ਹੈ ਕਿ ਇੱਕ ਸ਼ਾਂਤੀਪੂਰਵਕ ਮਾਹੌਲ ਬਣੂਗਾ, ਪਰ ਇਹਨਾਂ ਨੇ ਤਾਂ ਆ ਕੇ ਮਾਹੌਲ ਇੰਨਾ ਖਰਾਬ ਕਰਤਾ ਕਿ ਹਰ ਪਾਸੇ ਹਿੰਸਾ ਹੀ ਫੈਲ ਗਈ। ਨੀਨਾ ਮਿੱਤਲ, ਜਦੋਂ ਦਿੱਲੀ ਦੇ ਵਿੱਚ ਕੁਝ ਵੀ ਤੁਹਾਨੂੰ ਜ਼ਰੂਰਤ ਹੁੰਦੀ ਹੈ, ਕੋਈ ਵੀ ਤੁਸੀਂ ਕੰਪੇਨ ਲਾਂਚ ਕਰਨੀ ਆ, ਤੁਸੀਂ ਕਹਿੰਦੇ ਸਾਡਾ ਬੂਥ ਵਰਕਰ ਬਹੁਤ ਹੈਗਾ, ਆਮ ਆਦਮੀ ਪਾਰਟੀ ਦਾ ਵਰਕਰ ਬੜਾ ਹੈਗਾ, ਤੁਸੀਂ ਆਮ ਆਦਮੀ ਪਾਰਟੀ ਦਾ ਵਰਕਰ ਉਹਨਾਂ ਹਿੱਸਿਆਂ 'ਚ ਭੇਜੋ ਨਾ ਜਿੱਥੇ ਤੁਹਾਨੂੰ ਲੱਗਦਾ ਕਿ ਹਿੰਸਾ ਫੈਲ ਸਕਦੀ ਹੈ ਜਾਂ ਪ੍ਰਦਰਸ਼ਨ ਆ ਜਿਹੜਾ ਉਹ ਇਸ ਵਕਤ ਹਿੰਸਕ ਹੋ ਸਕਦਾ, ਉੱਥੇ ਆਮ ਆਦਮੀ ਪਾਰਟੀ ਕਿਉਂ ਨਹੀਂ ਕੰਪੇਨ ਕਰਦੀ? ਕਿਉਂਕਿ ਆਮ ਆਦਮੀ ਪਾਰਟੀ ਵੀ ਚਾਹੁੰਦੀ ਹੈ ਕਿ ਇਹ ਜਿਹੜਾ ਡਿਵਾਈਡ ਵਾਲੀ ਪੋਲਿਟਿਕਸ ਸ਼ੁਰੂ ਹੋਈ ਹੈ ਇਸ ਨੂੰ ਹੋਰ ਅੱਗ ਲੱਗੇ, ਹੋਰ ਅੱਗੇ ਵਧੇ। ਦਿੱਲੀ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਹਰ ਥਾਂ ਜਾ ਰਹੇ ਹੈ, ਜਦੋਂ ਸਾਨੂੰ ਜਦੋਂ ਪਤਾ ਇਹ ਲੱਗਦਾ ਵੀ ਹੁਣ ਹਿੰਸਾ ਹੋ ਗਈ, ਕਿਸੇ ਨੂੰ ਕੀ ਪਤਾ ਸੀ ਕਿ ਜਾਮੀਆਂ 'ਚ ਜਾ ਕੇ ਪੁਲਿਸ ਨੇ ਅਟੈਕ ਕਰ ਦੇਣਾ? ਜਦੋਂ ਅਟੈਕ ਹੋਈ ਉੱਥੇ ਜਿਹੜੇ ਬੱਚਿਆਂ 'ਤੇ ਅਟੈਕ ਹੋਏ, ਸਾਡੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਹੀ ਜਾ ਕੇ ਉਹਨਾਂ ਦੀ ਹੈਲਪ ਕੀਤੀ ਹੈ। ਨਹੀਂ ਹੁਣ ਪ੍ਰੀਵੈਂਟਿਵ ਮੈਜ਼ਰ ਕੀ ਲੈ ਰਹੇ ਹੋ ਤੁਸੀਂ? ਦਿੱਲੀ ਸਰਕਾਰ ਦੀ ਕੋਈ ਜ਼ਿੰਮੇਵਾਰੀ ਤਾਂ ਬਣਦੀ ਹੈ ਨਾ? ਠੀਕ ਹੈ, ਤੁਹਾਡੇ ਕੋਲ ਪੁਲਿਸ ਨਹੀਂ ਹੈਗੀ, ਮੰਨ ਲਈ ਗੱਲ, ਉਹ ਗ੍ਰਹਿ ਮੰਤਰਾਲੇ ਦੇ ਅੰਡਰ ਸਭ ਕੁਝ ਮੰਨ ਲਿਆ, ਉਸ ਦੇ ਬਾਵਜੂਦ ਤੁਸੀਂ ਬੂਥ ਲੈਵਲ ਤੇ ਉੱਥੇ ਵਰਕਰ ਤਾਂ ਭੇਜ ਸਕਦੇ ਨਾ? ਤੁਹਾਡੇ 67 ਥਾਵਾਂ ਤੇ ਐਮਐਲਏ, ਚਲੋ ਹੁਣ ਘੱਟ ਵੱਧ ਗਏ, ਸਾਡੇ ਐਮਐਲਏ ਵੀ ਲੱਗੇ ਹੋਏ ਆ, ਸਾਡੇ ਵਰਕਰ ਵੀ ਲੱਗੇ ਹੋਏ ਆ। ਤੁਹਾਡੇ ਐਮਐਲਏ ਤੇ ਇਲਜ਼ਾਮ ਲੱਗਦੇ ਪਏ ਆ? ਕੀ ਇਲਜ਼ਾਮ ਲੱਗਦੇ? ਤੁਹਾਡੇ ਐਮਐਲਏ ਤੇ ਇਲਜ਼ਾਮ ਲੱਗਦੇ ਪਏ, ਅਫਵਾਹ ਫਲਾਉਂਦੇ ਪਏ, ਉਹਨਾਂ ਦਾ ਕੀ ਜਵਾਬ ਦੋਗੇ? ਇਲਜ਼ਾਮ ਤਾਂ ਬਥੇਰੇ ਲੱਗੇ ਆ, ਅੱਜ ਤੱਕ ਮੋਦੀ ਅੱਜ ਤੱਕ ਤਾਂ ਹਰ ਤਰਫ ਇਲਜ਼ਾਮ ਲਗਾਏ ਆ, ਪਰ ਕੋਈ ਪ੍ਰੂਫ ਹੀ ਨਹੀਂ ਹੋਏ। ਜਾਮੀਆ ਕੇ ਸਟੂਡੈਂਟਸ ਨੇ ਕਿ ਓਖਲਾ ਸੇ ਇੱਕ ਲੋਗ ਆਏ ਸੀ, ਇੱਕ ਪਾਸੇ ਅਮਨਤੁੱਲਾ ਖਾਨ ਜਿਹੜਾ ਆਪ ਦਾ ਐਮਐਲਏ ਉਹ ਤੇ ਵੀ ਆਰੋਪ ਲੱਗੇ ਨੇ, ਦੂਜੇ ਪਾਸੇ ਮਨੀਸ਼ ਸਿਸੋਦੀਆ ਜਿਹੜਾ ਡਿਪਟੀ ਸੀਐਮ ਹੈ ਉਹਨੇ ਟਵੀਟ ਕਰਕੇ ਆਰੋਪ ਲਾਇਆ ਕਿ ਪੁਲਿਸ ਆਪ ਹੀ ਅੱਗ ਲਾ ਰਹੀ ਸੀ ਬੱਸ ਨੂੰ। ਬਿਲਕੁਲ ਬਿਲਕੁਲ, ਵੀਡੀਓ ਆਈ ਹੈ। ਉਸ ਤੋਂ ਬਾਅਦ ਬੀਬੀਸੀ ਨੇ ਇੱਕ ਫੈਕਟ ਚੈੱਕ ਕੀਤਾ, ਬੀਬੀਸੀ ਨਿਊਜ਼ ਹਿੰਦੀ ਨਿਊਜ਼ ਦੇ ਵਿੱਚ ਆਇਆ, ਉਹਨਾਂ ਨੇ ਜਿਹੜਾ ਚੈੱਕ ਕੀਤਾ ਉਹਦੇ ਮੁਤਾਬਿਕ ਪੁਲਿਸ ਨੇ ਜਿਹੜੀ ਬੱਸ ਨੂੰ ਅੱਗ ਲਾਉਣ ਦੀ ਗੱਲ ਹੋ ਰਹੀ ਸੀ ਤੇ ਪਤਾ ਲੱਗਿਆ ਉਹ ਬੱਸ ਨੂੰ ਅੱਗ ਲੱਗੀ ਨਹੀਂ ਸੀ। ਪੁਲਿਸ ਨੇ ਬਿਆਨ ਦਿੱਤਾ, ਦਿੱਲੀ ਪੁਲਿਸ ਦੇ ਪੀਆਰਓ ਦਾ ਬਿਆਨ ਹੈਗਾ, ਉਹਨਾਂ ਨੇ ਕਿਹਾ ਕਿ ਬੱਸ ਨੰਬਰ ਵੀ ਸਾਡੇ ਤੋਂ ਲੈ ਲਓ, ਅਸੀਂ ਉਹ ਅੱਗ ਬੁਝਾ ਰਹੇ ਸੀ, ਥੋੜੀ ਬਹੁਤ ਚੰਗਾਰੀ ਹੈਗੀ ਸੀ, ਉਹਨਾਂ ਦਾ ਬਿਆਨ ਹੈਗਾ। ਇਸ ਕਰਕੇ ਦੋਵੇਂ ਪਾਸੇ ਆਰੋਪ ਨੇ, ਆਰੋਪਾਂ ਦੀ ਸੱਚਾਈ ਨੂੰ ਜੇ ਵੇਖੀਏ ਤੇ ਦੋਵੇਂ ਆਰੋਪ ਹਜੇ ਤੱਕ ਕੋਈ ਸਾਬਿਤ ਨਹੀਂ ਕਰ ਰਿਹਾ ਕਿ ਉਹ ਆਰੋਪ ਹੈ ਕੀ, ਤੇ ਇਹ ਸਭ ਤੋਂ ਵੱਡਾ ਦੋਨੇ ਚਾਹੁੰਦੇ ਆ ਡਿਵਾਈਡ। ਇਸ ਕਰਕੇ ਸਭ ਤੋਂ ਜ਼ਿਆਦਾ ਖਤਰਨਾਕ ਇਹ ਗੇਮ ਹੁੰਦਾ ਹੈ ਜੀ ਮੌਕੇ ਤੇ, ਜਦੋਂ ਤੁਸੀਂ ਝੂਠੇ ਆਰੋਪ ਲਾਉਣ ਲੱਗ ਜਾਓ ਜਾਂ ਝੂਠੀ ਗੱਲਾਂ ਫੈਲਾਉਣ ਲੱਗ ਜਾਓ, ਜਦੋਂ ਤੱਕ ਬਹੁਤ ਸਬਸਟੈਂਸ਼ੀਅਲ ਗੱਲ ਨਾ ਹੋਵੇ, ਉਹਨੂੰ ਮੀਡੀਆ ਤੇ ਸੋਸ਼ਲ ਮੀਡੀਆ ਤੇ ਟਵੀਟ ਕਰਨਾ, ਇਹ ਕਰਨਾ, ਇਹ ਵਾਇਲੈਂਸ ਨੂੰ ਕਿਤੇ ਵੀ ਵਧਾਉਂਦਾ ਹੈ ਘਟਾਉਂਦਾ ਨਹੀਂ। ਜਿਹੜਾ ਮਨੀਸ਼ ਜੀ ਨੇ ਆਰੋਪ ਲਗਾਇਆ ਉਹ ਬਕਾਇਦਾ ਇੱਕ ਵੀਡੀਓ ਆਈ ਹੈ, ਮਨੀਸ਼ ਜੀ ਨੇ ਕੋਈ ਐਦਾਂ ਨਾ ਔਰ ਬਿਨਾਂ ਪ੍ਰੂਫਾਂ ਤੋਂ ਵੀਡੀਓ ਤਾਂ ਦੱਸਦਾ, ਉਹ ਵੀਡੀਓ ਹੀ ਆਈ ਹੈ, ਵੀਡੀਓ ਦੇਖ ਕੇ ਜੋ ਦਿੱਲੀ ਸਰਕਾਰ ਨੇ ਕੈਮਰੇ ਲਗਾਏ ਉਹਨਾਂ 'ਚ ਰਿਕਾਰਡ ਹੋ ਗਿਆ। ਚਲੋ ਨੀਰਾ ਮਿੱਤਲ, ਇਹਨਾਂ ਦੀ ਜਾਂਚ ਹੋ ਜੂਗੀ, ਸਾਰਾ ਕੁਝ ਸ਼ੇਅਰ ਹੋ ਜੂ। ਹਾਂ ਸੁਣਾਓ ਸਰ। ਕੇਪੀ ਜੀ, ਮੈਂ ਸਾਰੇ ਮੇਰੇ ਸਾਥੀ ਬੁਲਾਰਿਆਂ ਨੂੰ ਹੱਥ ਜੋੜ ਕੇ ਕਹਿੰਦਾ ਕਿ ਮੈਂ ਸਭ ਨੂੰ ਸੁਣਦਾ ਰਿਹਾ, ਵਿੱਚ ਵੀ ਨਹੀਂ ਬੋਲਿਆ ਸੀ, ਕਾਫੀ ਬਾਤਾਂ ਹੋਈ ਸੀ, ਤਾਂ ਹੁਣ ਮੈਨੂੰ ਉਹ ਧਿਆਨ ਨਾਲ 30 ਸੈਕਿੰਡ ਸੁਣ ਲਏ। ਸਭ ਤੋਂ ਪਹਿਲੇ ਮੇਰੇ ਬਾਰੇ ਵੀ ਬੋਲੇ ਸੀ। ਚਲੋ ਦੇਖੋ, ਸਭ ਤੋਂ ਪਹਿਲੇ ਤਾਂ ਸਭ ਤੋਂ ਬੜੀ ਝੂਠ ਗੁਦਾਰਾ ਸਾਹਿਬ, ਮੈਂ ਇਹਨਾਂ ਤੋਂ ਉਮੀਦ ਇਹੀ ਕਰਦਾ ਸਕਦੀ ਕਿ ਇਹ ਝੂਠ ਬੋਲਣ ਤਾਂ ਐਕਸਪਰਟ ਨਹੀਂ ਨੇ ਉਸ ਪੂਰੀ ਤਰ੍ਹਾਂ ਦੇ, ਕਿ ਪ੍ਰਧਾਨ ਮੰਤਰੀ ਹਿੰਦੁਸਤਾਨ ਦਾ ਇਹ ਲਿਬਰਟੀ ਆਫ ਸਪੀਚ ਦਾ ਪੂਰਾ ਫਾਇਦਾ ਉਠਾ ਨਹੀਂ ਪ੍ਰਧਾਨ ਮੰਤਰੀ ਗੁਦਾਰਾ ਸਾਹਿਬ ਸੁਣ ਲਈ ਆਪਾਂ ਗੁਦਾਰਾ ਸਾਹਿਬ ਸੁਣ ਲਈ ਸੁਣ ਲਈ ਮੈਂ ਆਊਂਗਾ ਤੁਹਾਡੇ ਕੋਲ ਆਊਂਗਾ
ਉਹਨਾਂ ਨੇ ਸਾਰਿਆਂ ਨੇ ਮਿਲ ਕੇ ਇਹ ਇੱਕ ਵਾਰ ਵੀ ਨਹੀਂ ਕਿਹਾ ਕਿ ਇਹ ਜਿਹੜਾ ਹਿੰਸਕ ਪ੍ਰਵਰਤੀ ਹੋ ਰਹੀ ਹੈ ਉਹਨੂੰ ਰੋਕਿਆ ਜਾਏ। ਹੁਣ ਪ੍ਰਧਾਨ ਮੰਤਰੀ ਨੇ ਜੋ ਇਹ ਗੁਦਾਰਾ ਸਾਹਿਬ ਬੋਲ ਰਹੇ ਨੇ ਕਿ ਪਾਕਿਸਤਾਨ ਦੇ ਲੋਕ ਇੱਥੇ ਮੈਂਬਰ ਬਣ ਜਾਓ, ਤੁਸੀਂ ਇਹ ਭੁੱਲ ਗਏ ਜਿਹੜੇ ਲੋਕ ਉੱਥੇ ਆਤਤਾਈਆ ਦੇ ਅਤਿਆਚਾਰ ਹੋ ਰਹੇ ਨੇ ਇੰਨੇ ਸਾਲਾਂ ਤੋਂ ਅਤਿਆਚਾਰ, ਜੇ ਉਹਨੂੰ ਰਿਲੀਫ ਨਹੀਂ ਦੇਣਾ ਚਾਹੁੰਦੇ, ਮੈਨੂੰ ਪਤਾ ਹੈ ਤੁਹਾਨੂੰ ਕੋਈ ਫਿਰ ਚਿੱਕੋਗੇ ਤੁਸੀਂ। ਹੁਣ ਮੈਂ ਗੱਲ ਨਹੀਂ ਸੁਣ ਲਓ, ਬਾਅਦ ਵਿੱਚ ਬੋਲ ਰਿਹਾ। ਹੁਣ ਮੇਰੀ ਬਹਿਣ ਕਹਿ ਰਹੀ ਹੈ ਕਿ ਸਾਰੇ ਕੇ ਸਾਰੇ ਓਪੋਜੀਸ਼ਨ ਵਾਲੇ ਕੀ ਗੱਲ ਕਰ ਰਹੇ ਹੋ? ਪਾਰਲੀਮੈਂਟ ਬਲੈਕ ਹੋਇਆ ਹੋਇਆ ਤੁਹਾਡੇ ਸਾਰੇ ਚਿਹਰੇ ਨੀਤੀ ਘਾੜੇ ਹੈਗੇ ਜੋ ਤੀਕਰ ਉਹ ਤੁਹਾਨੂੰ ਸਹੀ ਸ਼ੀਸ਼ਾ ਨਹੀਂ ਦਿਖਾਉਣਗੇ। ਸ਼ਾਂਤੀ ਬਹਾਲੀ ਕਿਵੇਂ ਹੋਵੇਗੀ ਜਦੋਂ ਜਿਹੜੇ ਫੈਕਟਸ ਹੈਗੇ ਆ, ਜਿਹੜੇ ਤੱਥ ਹੈਗੇ ਉਹਨਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾਵੇਗਾ, ਤੇ ਜਦੋਂ ਵਾਰ ਵਾਰ ਪਾਕਿਸਤਾਨ ਦੀ ਐਂਟਰੀ ਹੋ ਜੂਗੀ ਹਰ ਮੁੱਦੇ ਦੇ ਵਿੱਚ, ਤੇ ਫਿਰ ਜਦੋਂ ਸਾਡੇ ਅਸਲੀ ਮੁੱਦੇ ਹੈ ਕੀ ਆ, ਮਹਿੰਗਾਈ ਹੈ ਕੀ ਆ, ਭੁੱਖਮਰੀ ਹੈ, ਗਰੀਬੀ ਹੈ, ਬੇਰੁਜ਼ਗਾਰੀ ਹੈ, ਉਹਨਾਂ ਦੀ ਗੱਲ ਨਹੀਂ ਹੋਵੇਗੀ। ਮਹਿਲਾਵਾਂ ਦੀ ਸੁਰੱਖਿਆ ਦੀ ਗੱਲ ਨਹੀਂ ਹੋਵੇਗੀ, ਜਿਹੜੇ ਹੋਰ ਮੁੱਦੇ ਹੈ ਕਿ ਉਹਨਾਂ ਦੀ ਗੱਲ ਨਹੀਂ ਹੋਵੇਗੀ। ਮਨੁੱਖੀ ਅਧਿਕਾਰਾਂ ਦੇ ਸਨਮਾਨ ਦੀ ਅਸੀਂ ਗੱਲ ਕਰਦੇ ਹਾਂ, ਪਰ ਮਨੁੱਖੀ ਅਧਿਕਾਰਾਂ ਦੇ ਕਾਨ 'ਤੇ ਅਸੀਂ ਵੰਡੇ ਜਾਂਦੇ ਹਾਂ ਉਦੋਂ ਸਾਨੂੰ ਸਿਆਸਤ ਦਿਖਦੀ ਹੈ, ਸਾਨੂੰ ਵੋਟਾਂ ਕਿੱਥੋਂ ਮਿਲ ਗਈਆਂ, ਅਤੇ ਫਿਰ ਅਸੀਂ ਸ਼ਾਂਤੀ ਦੀ ਅਪੀਲ ਹੈ ਜਿਹੜੀ ਉਹ ਉੱਪਰਲੇ ਮਨੋਂ ਹੀ ਕਰਦੇ ਹਾਂ, ਅੰਦਰੋਂ ਨਹੀਂ ਕਰਦੇ। ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਸਵਾਲ ਇੱਕ ਬੱਚੇ, ਨਾਗਰਿਕਤਾ ਕਾਨੂੰਨ ਦੇ ਮਸਲੇ 'ਤੇ ਕਾਨੂੰਨ ਦੀਆਂ ਤੱਜੀਆਂ ਕੌਣ ਉਡਾ ਰਿਹਾ? ਮੈਂ ਇੱਕ ਮਿੰਟ ਆ ਰਿਹਾ ਗੁਰਮਿੰਦ ਵਾਂਗਰ। ਸਨਵਾਰੀ ਸਾਹਿਬ, ਮੈਨੂੰ ਇੱਕ ਸਵਾਲ ਦਾ ਜਵਾਬ ਦਿਓ, ਜਿਹੜਾ ਜਾਮੀਆ ਦੇ ਵਿੱਚ ਹੋਇਆ, ਜਿਸ ਤੋਂ ਬਾਅਦ ਇਹ ਸਾਰਾ ਰੋਸ ਭਟਕਿਆ ਹੈਗਾ, ਜਾਮੀਆ ਦੇ ਵਿੱਚ ਤੁਸੀਂ ਸਾਰੇ ਲੋਕਾਂ ਨੇ ਸਾਰਿਆਂ ਨੇ ਇਲਜ਼ਾਮ ਲਾਏ ਕਿ ਜਾਮੀਆ ਦੇ ਵਿੱਚ ਸਟੂਡੈਂਟਸ ਹੈ ਜਿਹੜੇ ਉਹਨਾਂ ਨੇ ਹਿੰਸਕ ਪ੍ਰਦਰਸ਼ਨ ਕੀਤਾ, ਅੱਜ ਵੀ ਤੁਸੀਂ ਉਸੇ ਸਟੈਂਡ 'ਤੇ ਖੜੇ ਹੋ? ਬਿਲਕੁਲ, ਇੱਕ ਮਿੰਟ, ਅੱਜ ਵੀ ਤੁਸੀਂ ਉਸੇ ਸਟੈਂਡ 'ਤੇ ਖੜੇ ਹੋ? ਅੱਛਾ, ਪੁਲਿਸ ਜਦੋਂ 10 ਜਣਿਆਂ ਨੂੰ ਗ੍ਰਿਫਤਾਰ ਕਰਦੀ ਹੈ, ਉਹਨਾਂ ਵਿੱਚੋਂ 6 ਨੂੰ ਹੁਣ ਰਿਮਾਂਡ 'ਤੇ ਭੇਜਿਆ ਗਿਆ, ਬਾਕੀ ਦੀ ਅਪਡੇਟ ਸਾਡੇ ਕੋਲ ਆ ਜੂਗੀ। ਸਵਾਲ ਹੈ, ਉਹਨਾਂ ਵਿੱਚੋਂ ਕੋਈ ਸਟੂਡੈਂਟ ਨਹੀਂ ਜੋ ਸਾਡੇ ਕੋਲ ਇੱਥੇ ਜਾਣਕਾਰੀ ਹੈ? ਸੁਣਾਓ ਸਾਹਿਬ, ਹੁਣ ਵੀ ਤੁਹਾਡਾ ਸਟੈਂਡ ਬਦਲਦਾ ਜਾਂ ਉਸੇ ਉਹੀ ਸਟੈਂਡ ਹੈ ਤੁਹਾਡਾ? ਦੇਖੋ ਸਾਹਿਬ, ਜਿਹੜੇ ਉਪੱਧਰ ਹੋਏ ਜਾਮੀਆ ਦੀ ਤੁਸੀਂ ਗੱਲ ਕਰ ਰਹੇ ਹੋ, ਉੱਥੇ ਉਹ ਸਟੂਡੈਂਟਸ ਇੱਕ ਬਹੁਤ ਅਪਰਿਪੱਕ ਮਾਈਂਡ ਦਾ ਆਦਮੀ ਹੁੰਦਾ ਨੇ। ਸਾਰੀ ਅਪੋਜੀਸ਼ਨ ਇਸ ਵਕਤ ਆਪ ਪੂਰੇ ਚੈਨਲ 'ਤੇ ਦਿਖਾ ਰਹੇ ਨੇ, ਉਹ ਐਂਕਰ ਪੁੱਛ ਰਿਹਾ ਉਹਨਾਂ ਨੂੰ ਕਿ ਤੁਸੀਂ ਕਾਹਦੇ ਵਾਸਤੇ ਇਹ ਉਪੱਧਰ ਇਹ ਜਿਹੜਾ ਐਜੀਟੇਸ਼ਨ ਕਰ ਰਹੇ ਹੋ? ਉਹ ਕਹਿੰਦਾ ਜੀ ਸਾਨੂੰ ਤਾਂ ਪਤਾ ਨਹੀਂ NRC ਦਾ ਹੋ ਰਿਹਾ ਜੀ। ਉਹ ਸਾਰੇ ਚੈਨਲ, ਮੇਰਾ ਸਵਾਲ ਇਹ ਨਹੀਂ ਸੀ, ਮੇਰਾ ਸਵਾਲ ਤੁਸੀਂ ਨਾ ਡਿਕਟੇਟ ਕਰੋ ਮੈਨੂੰ, ਮੇਰਾ ਸਵਾਲ ਤੁਸੀਂ ਨਾ ਡਿਕਟੇਟ ਕਰੋ। ਮੇਰਾ ਸਵਾਲ ਬੜਾ ਸਧਾਰਨ, ਇਹਦੇ ਵਿੱਚ ਮੈਂ ਫੈਕਟਸ ਦੇ ਆਧਾਰ ਤੇ ਗੱਲ ਕਰਦਾ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਟੂਡੈਂਟਸ ਨੂੰ ਇਹ ਕਹਿਣਾ ਕਿ ਉਹ ਬਹੁਤ ਅਪਰਿਪੱਕੋ ਮਾਈਂਡ ਦੇ ਬੰਦੇ ਹੋਏ? ਨਹੀਂ ਨਹੀਂ, ਬਿਲਕੁਲ ਬਿਲਕੁਲ ਉਹ ਸਪੋਰਟ ਕੀਤਾ ਹੈ, ਉਹ ਤੁਸੀਂ ਅਪੋਜੀਸ਼ਨ ਦਾ ਪਾਉਣਾ ਨਾ ਆਪਣੇ ਸਭ ਦੇ ਬਰਾਬਰ ਆਪਣੇ ਸਭ ਨੂੰ ਵਾਪਸ ਲਾਓ। ਮੁਸਲਿਮ ਮੁਸਲਿਮ ਸੂਰ ਕਹਿ ਰਿਹਾ ਸੀ ਕਿ ਵਾਪਸ ਲਾਓ, ਗੱਲ ਦੇਵੋਗੇ? ਨਹੀਂ, ਸਨਵਾਰੇ ਸਾਹਿਬ, ਸਨਵਾਰੇ ਸਾਹਿਬ, ਤੁਸੀਂ ਖੁਦ ਪਰਪੇਕ ਨਹੀਂ ਹੋ ਸਨਵਾਰੇ ਸਾਹਿਬ, ਇਹ ਦੇਸ਼ ਦਾ ਫਿਊਚਰ ਹੈ ਸਟੂਡੈਂਟ। ਬਿਲਕੁਲ, ਜੇ ਅੱਜ ਅਸੀਂ ਉਹਨਾਂ ਨੂੰ ਇਹੋ ਜਿਹੇ ਐਲੀਗੇਸ਼ਨ ਲਾ ਕੇ ਗੁੰਮਰਾਹ ਕਰ ਦਾਂਗੇ, ਉਸ ਤੋਂ ਇੱਕ ਮਿੰਟ ਸੁਣ ਲਓ, ਉਸ ਤੋਂ ਬਾਅਦ ਤੁਹਾਨੂੰ ਵੀ ਪਤਾ ਉਹ ਕੀ ਬਣ ਜਾਣਗੇ, ਤੁਹਾਨੂੰ ਵੀ ਪਤਾ ਕੀ ਬਣ ਜਾਣਗੇ। ਤੁਸੀਂ ਤੁਸੀਂ ਇਹ ਚਾਹੁੰਦੇ ਹੋ ਕਿ ਸਟੂਡੈਂਟ ਸਟੂਡੈਂਟ ਅੱਗੇ ਨਾ ਵਧਣ? ਨਹੀਂ ਨਹੀਂ, ਅਸੀਂ ਕਹ ਰਹੇ ਸਕੂਲ ਵੱਡੇ ਵੱਡੇ ਜਿਹੜੀ ਆਪੋਜੀਸ਼ਨ ਨੂੰ ਗੁੰਮਰਾਹ ਕਰ ਰਹੀ ਹੈ। ਏਪੀ ਜੀ, ਮੈਂ ਇੱਕ ਮਿੰਟ, ਉਹ ਜਾਮੀਆ ਮਿਲਿਆ ਦੀ ਵਾਈਸ ਚਾਂਸਲਰ ਨੇ ਕਿਹਾ ਹੈ ਕਿ ਇਹ ਗੁੰਮਰਾਹ ਬੱਚਿਆਂ ਨੂੰ ਗੁੰਮਰਾਹ ਕਰ ਰਹੇ ਨੇ ਆਪੋਜੀਸ਼ਨ ਵਾਲੇ ਸਾਰੇ। ਤੇ ਵਾਈਸ ਚਾਂਸਲਰ ਨੇ ਇਹ ਵੀ ਕਿਹਾ ਕਿ ਪੁਲਿਸ ਬਿਨਾ ਜਾਂਚ ਉੱਥੇ ਵੜੀ ਹੈ, ਉਹਦਾ ਜਵਾਬ ਕਿਉਂ ਦੇ ਰਹੇ ਹੋ? ਉਹਦੇ ਤੇ ਤੁਸੀਂ ਇੱਕ ਕਮੈਂਟ ਵੀ ਨਹੀਂ ਕਰਦੇ। ਮੇਰੀ ਗੱਲ ਸੁਣੋ, ਜਾਮੀਆ ਵਿੱਚ ਮੇਰੀ ਬੇਟੀ ਪੜ੍ਹਦੀ ਹੈ ਔਰ ਉਸ ਵੇਲੇ ਹੋਸਟਲ 'ਚ ਸੀਗੀ, J&K ਹੋਸਟਲ ਦੇ ਵਿੱਚ, ਜਿਸ ਵੇਲੇ ਸਾਰਾ ਕੁਛ ਹੋਇਆ, ਐਂਡ ਉਹਨੇ ਮੈਨੂੰ ਸਾਰਾ ਕੁਛ ਉਸ ਵੇਲੇ ਦੱਸਦੀ ਰਹੀ ਕਿ ਇੱਥੇ ਇਹ ਕੁਛ ਹੋ ਰਿਹਾ। ਮੈਂ ਤੁਹਾਨੂੰ ਦੱਸਦਾ ਕਿ ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਜਿਸ ਵੇਲੇ ਜਿਹੜਾ ਮੌਬ ਹੈ ਉਹ ਭੜਕ ਗਿਆ, ਵਟ ਐਵਰ ਉਹਦੇ 'ਚ ਬਾਹਰਲੇ ਸੀਗੇ, ਦਿਸ ਇਜ਼ ਅ ਮੈਟਰ ਆਫ ਇਨਵੈਸਟੀਗੇਸ਼ਨ, ਲੇਕਿਨ ਲਾਇਬ੍ਰੇਰੀ ਦੇ ਵਿੱਚ ਐਂਟਰ ਹੋਣਾ, ਲਾਇਬ੍ਰੇਰੀ ਦੇ ਵਿੱਚ ਬੱਚਿਆਂ ਦੇ ਬਸਤੇ ਹਜੇ ਤੱਕ ਪਏ ਆ, ਉੱਥੇ ਦਿਖਾ ਰਹੇ ਹਾਂ, ਉੱਥੇ ਤੋੜ ਫੋੜ ਕਰਨੀ, ਲਾਇਬ੍ਰੇਰੀ ਦੇ ਅੰਦਰ ਅਨਸੁਗੈਸ ਛੱਡਣੀ, ਦਿਸ ਇਜ਼ ਅਨਪ੍ਰੈਸੀਡੈਂਟਡ ਇੰਡੀਆ ਦੀ ਹਿਸਟਰੀ ਦੇ ਵਿੱਚ, ਕਦੇ ਹੋਇਆ ਹੀ ਨਹੀਂ।
ਕਿ ਲਾਇਬ੍ਰੇਰੀ ਦੇ ਵਿੱਚ ਐਂਟਰ ਕਰਕੇ ਇਨੋਸੈਂਟ ਬੱਚਿਆਂ ਦਾ ਕੋਣ ਨਹੀਂ ਚਾਹੁੰਦਾ ਦੇਸ਼ ਦੀਆਂ ਲਾਇਬ੍ਰੇਰੀਆਂ ਬਚਣ ਖਾਲੀ ਸਾਹਿਬ ਸਵਾਲ ਇਹ ਹੈ ਕੋਣ ਨਹੀਂ ਚਾਹੁੰਦਾ ਦੇਸ਼ ਦੀਆਂ ਲਾਇਬ੍ਰੇਰੀਆਂ ਬਚਣ ਸਭ ਤੋਂ ਜ਼ਿਆਦਾ ਗੁਨਾਹਗਾਰੀ ਇਸ ਗੱਲ ਦੇ ਵਿੱਚ ਹੈ ਕਿ ਤੁਸੀਂ ਬਿਨਾਂ ਦੇਖੋ ਬੱਚਾ ਇੱਕ ਡਿਫਰੈਂਟ ਪੈਡੈਸਟਲ ਤੇ ਗੱਲ ਕਰ ਰਿਹਾ ਲੇਕਿਨ ਜਿਸ ਵੇਲੇ ਤੁਸੀਂ ਇੱਕ ਰਿਸਪੋਂਸੀਬਲ ਪੋਜੀਸ਼ਨ ਦੇ ਵਿੱਚੋਂ ਤੁਹਾਡੇ ਕੋਲ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੀ ਸਾਰੀ ਜ਼ਿੰਮੇਵਾਰੀ ਹੈ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਅੰਦਰ ਵੜ ਕੇ ਔਰ ਵਿਦਆਊਟ ਐਨੀ ਪਰਮਿਸ਼ਨ ਉਹ ਸਾਰਾ ਕੁਝ ਨਹੀਂ ਕਰ ਸਕਦੇ ਤੁਹਾਡੇ ਪਰ ਜ਼ਿੰਮੇਵਾਰੀ ਹੈ ਇਸ ਕਰਕੇ ਉਹ ਸਾਰਾ ਕੁਝ ਜਿਹੜਾ ਹੋਇਆ ਉਹ ਬਿਲਕੁਲ ਕੰਡੈਮਨੇਬਲ ਇੱਕ ਪੋਲੀਟੀਕਲ ਐਨਲਿਸਟ ਨਹੀਂ ਬੋਲੇ ਨਾ ਪ੍ਰੋਫੈਸਰ ਨਾ ਡਾਕਟਰ ਬੋਲ ਰਿਹਾ ਇੱਕ ਬੱਚੀ ਦਾ ਪਿਤਾ ਬੋਲ ਰਿਹਾ ਮੈਂ ਕਹਿ ਰਿਹਾ ਇਹਨੂੰ ਧਿਆਨ ਨਾਲ ਐਡਰੈਸ ਕਰੋ ਇਹਨੂੰ ਧਿਆਨ ਨਾਲ ਐਡਰੈਸ ਕਰੋ ਮੈਂ ਨੋਟ ਕਰ ਲਿਆ ਔਰ ਕੇਪੀ ਜੀ ਬੱਚੀ ਦੇ ਪਿਤਾ ਜੀ ਨੂੰ ਮੈਂ ਵੀ ਹੱਥ ਜੋੜ ਕੇ ਕਹਿੰਦਾ ਕੌਣ ਨਹੀਂ ਚਾਹੀਦਾ ਲਾਇਬ੍ਰੇਰੀ ਖਤਮ ਨਾ ਲਾਇਬ੍ਰੇਰੀ ਤੁਹਾਡੇ ਸਵਾਲ ਪੁੱਛਿਆ ਸੀ ਖਾਲੀ ਸਾਹਿਬ ਜਵਾਬ ਨਹੀਂ ਆਇਆ ਕਿ ਕੌਣ ਨਹੀਂ ਚਾਹੀਦਾ ਕਿ ਲਾਇਬ੍ਰੇਰੀ ਬਣੀ ਰਹਿਣੀ ਚਾਹੀਦੀ ਕਿ ਨਹੀਂ ਜੈਂਟ 'ਚ ਜਿਹੜੇ ਲੋਕ ਜਿਹੜੇ ਬਾਹਰੀ ਵੀ ਸੀ ਸਟੂਡੈਂਟ ਦੇ ਵਿੱਚ ਮਿਕਸ ਹੋ ਕੇ ਅਰਜ਼ਨ ਕਰਕੇ ਜੇ ਅੰਦਰ ਗਏ ਸੀ ਉਹਨਾਂ ਅਰੈਸਟ ਕਰਨਾ ਤੁਹਾਡੇ ਬਿਆਨ ਬਲ ਤੇ ਪਿਆ ਤੁਹਾਡੇ ਬਿਆਨ ਬਲ ਤੇ ਸਾਡੀ ਚੰਗੀ ਗੱਲ ਆ ਮੰਗਰ ਸਾਹਿਬ ਦੇਖੋ ਜੀ ਗੱਲ ਬੜੀ ਸਿੰਪਲ ਹੈ ਪਿਆਜ਼ ਦਾ ਰੇਟ ਕਿੱਥੇ ਪਹੁੰਚ ਗਿਆ ਹਾਂਜੀ ਬਿਲਕੁਲ ਪਿਆਜ਼ ਦਾ ਰੇਟ ਕਿੱਥੇ ਪਹੁੰਚ ਗਿਆ ਅਨਇੰਪਲੋਇਮੈਂਟ ਇੰਨੀ ਜ਼ਿਆਦਾ ਆ ਜਿਹੜੀਆਂ ਵੁਮੈਨ ਦੇ ਉੱਤੇ ਰੋਜ਼ ਨਵੇਂ ਕੇਸਿਸ ਅੱਗੇ ਆ ਰਹੇ ਹੈਗੇ ਆ ਇਹਨਾਂ ਨੇ ਸਿਰਫ ਕੀ ਹੈ ਇਹਨਾਂ ਦਾ ਮੁੱਦੇ ਤੋਂ ਭੜਕਾਉਣ ਦੀ ਪੋਲੀਟਿਕਸ ਕਰ ਰਹੇ ਆ ਹੋਰ ਕੁਛ ਨਹੀਂ ਗਾ ਅੱਜ ਇਹਨਾਂ ਨੂੰ ਕਿਹੜੀ ਮੈਨੂੰ ਬੀਜੇਪੀ ਵਾਲੇ ਪ੍ਰਵਕਤਾ ਦੱਸ ਦੇਣ ਕਿਹੜੀ ਪੋਲੀਟੀਕਲ ਪਾਰਟੀ ਨੇ ਪਾਕਿਸਤਾਨ ਦਾ ਜ਼ਿਕਰ ਕੀਤਾ ਜਿਹੜਾ ਮੋਦੀ ਜੀ ਨੇ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਦਿੱਲੀ ਵਿੱਚ ਇਲੈਕਸ਼ਨ ਹੋਣੀ ਹੈ ਉਸ ਤੋਂ ਪਹਿਲਾਂ ਇਹ ਜਾਣ ਬੁੱਝ ਕੇ ਹਿੰਸਕ ਪ੍ਰਦਰਸ਼ਨ ਕਰਵਾ ਰਿਹਾ ਤੁਸੀਂ ਇਸ ਤਰਕ ਨਾਲ ਇਤਫਾਕ ਰੱਖਦੀ ਹੈ ਕਾਂਗਰਸ ਪਾਰਟੀ ਦੇਖੋ ਜੀ ਮੈਂ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ ਪਰ ਜਿਹੜਾ ਸਾਡੀ ਪਾਰਟੀ ਦਾ ਸਟੈਂਡ ਹੈ ਇਤਫਾਕ ਰੱਖਦੇ ਹੋ ਜਾਂਦੇ ਬੀਜੇਪੀ ਦੀ ਟੈਂਡੈਂਸੀ ਰਹੀ ਹੈ ਜੀ ਇਹ ਜਦੋਂ ਦਿੱਲੀ ਦੇ ਵਿੱਚ ਚੋਣਾਂ ਇਸ ਕਰਕੇ ਇਹ ਸਭ ਕੁਝ ਕਰਵਾ ਰਹੇ ਆ ਵਾਲੇ ਜਾਣ ਕੇ ਕਰਾਉਂਦੇ ਆ ਜੀ ਜਿੱਥੇ ਚੋਣਾਂ ਹੁੰਦੀਆਂ ਆ ਦੇਸ਼ ਦੇ ਵਿੱਚ ਬੀਜੇਪੀ ਵਾਲੇ ਪੋਲਰਾਈਜ਼ ਕਰਾਉਂਦੇ ਨੇ ਆ ਜੀ ਔਰ ਅੱਜ ਮੁੱਦੇ ਦੇਖੋ ਕੀ ਆ ਸਰਵਾਲੀਆ ਜੀ ਕਹਿ ਰਹੇ ਮੁੱਦੇ ਹੈ ਨਹੀਂ ਵਾਟ ਆਰ ਯੂ ਟਾਕਿੰਗ ਪਿਆਜ਼ ਦਾ ਰੇਟ ਪਤਾ ਇੱਕ ਤੁਹਾਡੀ ਮੈਡਮ ਸੀਗੀ ਇੱਕ ਤੁਹਾਡੀ ਮੈਡਮ ਹੁੰਦੀ ਸੀ ਨਹੀਂ ਇੱਕ ਤੁਹਾਡੀ ਮੈਂਬਰ ਪਾਰਲੀਮੈਂਟ ਹੈ ਹੁਣ ਸੁਣ ਲਓ ਇੱਕ ਤੁਹਾਡੀ ਮੈਂਬਰ ਪਾਰਲੀਮੈਂਟ ਹੈ ਪਲੀਜ਼ ਮੇਰਾ ਕਮੈਂਟ ਲੈ ਲਓ ਇੱਕ ਇਹਨਾਂ ਦੀ ਮੈਂਬਰ ਸੁਨਾਰੇ ਸਾਹਿਬ ਇਦਾਂ ਨਾ ਕਰੋ ਕਿਸੇ ਨੂੰ ਕੋਈ ਸਮਝ ਨਹੀਂ ਆਉਂਦਾ ਇੱਕ ਇਹਨਾਂ ਦੀ ਮੈਂਬਰ ਸਮਝ ਨਹੀਂ ਤੁਸੀਂ ਚਾਹੁੰਦੇ ਨਹੀਂ ਕਿਸੇ ਨੂੰ ਕੋਈ ਸਮਝ ਆਵੇ ਇੱਕ ਇਹਨਾਂ ਦੀ ਮੈਂਬਰ ਪਾਰਲੀਮੈਂਟ ਹੈ ਜੀ ਉਹ ਚੂੜੀਆਂ ਬਹੁਤ ਭੇਜਦੀ ਹੁੰਦੀ ਸੀ ਪ੍ਰਧਾਨ ਮੰਤਰੀ ਨੂੰ ਉਹ ਅੱਜ ਕੱਲ ਚੂੜੀਆਂ ਦੱਸਾ ਕਿਉਂ ਨਹੀਂ ਭੇਜ ਰਹੀ ਕਿਉਂਕਿ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਹੈ ਉਹਨੂੰ ਭਾਈ ਚੂੜੀਆਂ ਲਊਗੀ ਕਿੱਥੋਂ ਲਾਸਟ ਨਿਰਮਿਤ ਲਾਸਟ ਬੀਜੇਪੀ ਦੀ ਆਦਤ ਹੈ ਕਿ ਜਿੱਥੇ ਇਲੈਕਸ਼ਨ ਜਿੱਥੇ ਇਹਨੂੰ ਲੱਗਿਆ ਸੀ ਹਾਰ ਗਏ ਉੱਥੇ ਕੋਈ ਏਦਾਂ ਦੇ ਹਿੰਸਕ ਪ੍ਰਦਰਸ਼ਨ ਕਰਵਾ ਦਿੰਦੀ ਹੈ ਜਿਹੜੇ ਮੇਨ ਮੁੱਦੇ ਹੈ ਮਹਿੰਗਾਈ ਆ ਜਿਹੜਾ ਰੇਪ ਹੋ ਰਹੇ ਨੇ ਮਹਿਲਾਵਾਂ ਤੇ ਅੱਤਿਆਚਾਰ ਹੋ ਰਹੇ ਨੇ ਰੇਪ ਹੋ ਰਹੇ ਨੇ ਕਿ ਇਹਨਾਂ ਚੀਜ਼ਾਂ ਤੇ ਜਦੋਂ ਇਹਨਾਂ ਨੂੰ ਮੋਦੀ ਸਾਹਿਬ ਨੂੰ ਲੱਗਿਆ ਕਿ ਇਹ ਮੇਰੇ ਵੱਸੋਂ ਬਾਹਰ ਹੋ ਰਹੀ ਹੈ ਇਹਨਾਂ ਨੇ ਨਵਾਂ ਮੁੱਦਾ ਭੜਕਾਤਾ ਕਿ ਲੋਕਾਂ ਦਾ ਧਿਆਨ ਭੜਕ ਜੇ ਪਹਿਲਾਂ ਇੱਕ ਗੱਲ ਮੈਂ ਪੁੱਛਣਾ ਚਾਹ ਰਹੀ ਹਾਂ ਜਿਹੜੇ ਜਾਮੀਆਂ 'ਚ ਅਟੈਕ ਹੋਇਆ ਚਾਹੇ ਪੁਲਿਸ ਦਾ ਹੋਇਆ ਚਾਹੇ ਕਿ ਜਾਮੀਆਂ 'ਚ ਸਾਡੇ ਬੱਚੇ ਪੜ੍ਹਦੇ ਉੱਥੇ ਕੋਈ ਟੈਰੋਰਿਸਟ ਥੋੜ੍ਹੇ ਨਾ ਬੈਠੇ ਆ ਜਾ ਕੇ ਜਿਹੜਾ ਪੁਲਿਸ ਨੇ ਉੱਥੇ ਅਟੈਕ ਕਰਤਾ ਜਾਂ ਪੁਲਿਸ ਨੇ ਬੱਚਿਆਂ 'ਤੇ ਅੱਤਿਆਚਾਰ ਕੀਤਾ ਇਹ ਕਿਉਂ ਕੀਤਾ ਕਿਉਂਕਿ ਇਹ ਸਰਕਾਰ ਸਾਡੀ ਕੰਟਰੋਲ ਹੀ ਨਹੀਂ ਕਰਨਾ ਚਾਹੁੰਦੀ ਆਮ ਆਦਮੀ ਪਾਰਟੀ ਸਰਕਾਰ ਇੱਕੋ ਹੀ ਗੱਲ ਕਹਿੰਦੀ ਹੈ ਕਿ ਸ਼ਾਂਤੀ ਰੱਖੋ ਪਰ ਮੋਦੀ ਸਰਕਾਰ ਮੈਨੂੰ ਇੱਕ ਚੀਜ਼ ਨਹੀਂ ਸਮਝ ਆਉਂਦੀ ਕਰਨ ਲਈ ਕਰਦੇ ਕੀ ਹੋ ਤੁਸੀਂ ਨਹੀਂ ਮੈਂ ਤੁਹਾਨੂੰ ਦੱਸ ਸ਼ਾਂਤੀ ਬਣਾਏ ਰੱਖਣ ਲਈ ਕੀ ਕਰ ਰਹੇ ਹੋ ਸ਼ਾਂਤੀ ਬਣਾਏ ਰੱਖਣ ਲਈ ਹੁਣ ਸਾਡੀ ਸਰਕਾਰ ਸਾਰਿਆਂ ਕੋਲ ਛੱਡ ਦੋ ਮੈਂ ਉਹਨਾਂ ਸਾਰੀਆਂ ਛੱਡ ਦਿੰਦਾ ਗ੍ਰਹਿ ਮੰਤਰਾਲੇ ਦੇ ਅੰਡਰ ਪੁਲਿਸ ਸਭ ਕੁਝ ਛੱਡ ਦਿੰਦਾ ਮੈਂ ਅਸੀਂ ਮੈਂ ਤੁਹਾਨੂੰ ਉਹੀ ਤਾਂ ਗੱਲ ਸਾਡੇ ਵਲੰਟੀਅਰ ਸਾਡੇ ਐਮਐਲਏ ਸਾਡੇ ਈਵਨ ਕਿ ਸੀਐਮ ਡਿਪਟੀ ਸੀਐਮ ਵੀ ਸਾਰੇ ਦਿੱਲੀ ਦੇ ਵਿੱਚ ਡਿਪਟੀ ਸੀਐਮ ਦਾ ਟਵੀਟ ਕਰਦੇ ਪਏ ਜੀ ਇੱਕ ਮਿੰਟ ਲਾਇਆ ਉਹਨਾਂ ਟਵੀਟ ਕਰੇ ਬਿਨਾਂ ਬਿਨਾਂ ਟਵੀਟ ਕੀਤਾ ਜੋ ਚੀਜ਼ ਉਹਨਾਂ ਨੇ ਦੇਖੀ ਹਾਂ ਗੁਦਾਰਾ ਸਾਹਿਬ ਮੈਂ ਡਿਬੇਟ ਖਤਮ ਕਰ ਰਿਹਾ ਮੈਂ ਸਿਰਫ ਦੋ ਹੀ ਗੱਲਾਂ ਦੁਹਰਾਉਣਾ ਚਾਹਨਾ ਮੇਰਾ ਸਵਾਲ ਹੈ ਗੁਦਾਰਾ ਸਾਹਿਬ ਸਿਆਸਤ ਹੈ ਬੇਪਰਵਾਹ ਲਾਪਰਵਾਹ ਜਾਂ ਸਿਆਸਤ ਨੂੰ ਪਤਾ ਹੈ ਦੇਸ਼ ਐਵੇਂ ਚੱਲੂਗਾ ਸਰ ਮੈਂ ਤੁਹਾਡੀ ਗੱਲ ਨੂੰ ਐਡਰੈਸ ਕਰ ਰਿਹਾ ਗਾਂਧੀ ਜੀ ਨੇ ਕਿਹਾ ਸੀ ਡੂ ਨਾਟ ਬੀ ਸਾਇਲੈਂਟ ਡੋਂਟ ਬੀ ਵਾਇਲੈਂਟ ਨਾ ਖਾਮੋਸ਼ ਰਹੋ ਨਾ ਹਿੰਸਾ ਕਰੋ ਇਸ ਗੱਲ ਨੂੰ ਅਜਿਆਦ ਰੱਖਣ ਦੀ ਲੋੜ ਹੈ ਜਿਹੜਾ ਬਿੱਲ ਆਇਆ ਜਿਹੜਾ ਕਾਨੂੰਨ ਬਣਾਇਆ ਗਿਆ ਨਾਗਰਿਕਤਾ ਸੰਸ਼ੋਧਨ ਕਾਨੂੰਨ ਇਹਦਾ ਵਿਰੋਧ ਕਰਨਾ ਬਹੁਤ ਜ਼ਰੂਰੀ ਹੈ ਇਸ ਕਾਨੂੰਨ ਦਾ ਵਿਰੋਧ ਕਰਨਾ ਮਹਿੰਗਾਈ ਦੇ ਵੀ ਇਸ਼ੂਜ਼ ਤੋਂ ਵੱਡਾ ਹੈ ਕਿਸੇ ਵੀ ਇਸ਼ੂਜ਼ ਤੋਂ ਵੱਡਾ ਹੈ ਕਿਉਂਕਿ ਮਹਿੰਗਾਈ ਜਿਹੜੀ ਹੈ ਉਹਨੂੰ ਡੀਲ ਕੀਤਾ ਜਾ ਸਕਦਾ ਹੈ ਦੇਸ਼ ਦਾ ਜਿਹੜਾ ਬੇਸਿਕ ਕਰੈਕਟਰ ਹੈ ਸੈਕੂਲਰਿਜ਼ਮ ਦਾ ਉਹਨੂੰ ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਸ਼ੁਰੂ ਕਰ ਦਿੱਤੀ ਹੈ ਸਰੇਆਮ ਖੁੱਲਮ ਖੁੱਲਾ ਉਹਦੇ ਨਾਲ ਲੜਨਾ ਜ਼ਰੂਰੀ ਹੈ ਗ੍ਰਹਿ ਮੰਤਰੀ ਨੇ ਜਿਹੜੀ ਗੱਲ ਕਹੀ ਹੈ ਪ੍ਰਧਾਨ ਮੰਤਰੀ ਜਿਹੜੀ ਗੱਲ ਕਹੀ ਹੈ ਉਹ ਕਹਿੰਦੇ ਵੀ ਤਾਂ ਲਾਗੂ ਹੋਊਗਾ ਤੇ ਜੇ ਕਹਿੰਦੇ ਤੁਹਾਨੂੰ ਕੋਈ ਸ਼ੱਕ ਸੁਭਾ ਹੈਗਾ ਵੈਬਸਾਈਟ ਤੇ ਪੜੋ ਜੇ ਕਾਨੂੰਨ ਦੀ ਅਸੀਂ ਜਾਂ ਸੰਵਿਧਾਨ ਦੀ ਉਲੰਘਣਾ ਕਰਦੇ ਪਏ ਫਿਰ ਦੱਸੋ ਸਰ ਕਿਵੇਂ ਕਰਦੇ ਨੇ ਫਿਰ ਮੈਂ ਤੁਹਾਨੂੰ ਉਲੰਘਣਾ ਤਾਂ ਹੋ ਗਈ ਬੇਸਿਕ ਸੰਵਿਧਾਨ ਮਰ ਗਿਆ
जे कहती है कि संसद के जो हो जाता है वह चैलेंज नहीं किया जा सकता, लोग उसे मुंह बंद कर लैन तो फिर इन्हों की लोकतंत्र की अड परिभाषा होगी। संसद के जो होंगे वह भी संविधान के विरुद्ध है, वह खिलाफ लोगों को आवाज चुकनी चाहिए। गांधी ने भी यही कहा, भगत सिंह ने भी यही कहा, एक मिनट सर, एक हूँ किवें गलत है। जिम मैं तुम्हें पहला क्या, इस देश के कानून बनाता कि इतने रहने वाले इलीगल माइग्रेंट्स ने वो आ धर्मां दे तां उन्हां नूं नागरिकता दे देंगे, फलाने नहीं देंगे। तुसीं क्राइटेरिया बनांदे, उहदे च धर्म की कोई बंटवारा ना होंदा, तो फिर वो गल अड इस तरह की सी, वो तो अड तरह चर्चा होनी सी। इस करके बहुत बड़ा सवाल है, देश की जनता ने खिलाफ खुल के खड़े होना चाहिए, बोलना चाहिए, सड़क पर आना चाहिए, हिंसक नहीं होना चाहिए। हिंसा जिहड़ी है वोट की पोलिटिक्स, हिंदू मुस्लिम का बंटवारा करने वास्ते सत्ता दे विच लड़न वाले, सत्ता की वोट लैण की कोशिश वाले कई धड़े इस तरह की कोशिश करते हैं। जिहड़े कोशिश करते हैं हिंसा फैलाने की, वो ये जिहड़ा एक्ट है नागरिकता संशोधन विधेयक, ਇਹਦੇ ਖਿਲਾਫ ਲੜਾਈ ਨੂੰ ਕਮਜ਼ੋਰ ਕਰ ਰਹੇ ਨੇ ਦੇਸ਼ ਦੀ ਜਨਤਾ ਨੂੰ। ਉਹਨਾਂ ਕੋਈ ਸਾਬਤ ਬੜਾ ਇੰਪੋਰਟੈਂਟ ਪੁਆਇੰਟ ਹੈ, ਕੋਈ ਵੀ ਹੋਣ ਬੜਾ ਇੰਪੋਰਟੈਂਟ। ਸੁਣੋ ਜੀ, ਸਭ ਕੀ ਕਹਿਣਾ ਚਾਹੁੰਦੇ, ਫਟਾਫਟ ਦਿਓ। ਮੈਂ ਉਹੀ ਕਹਿਣਾ ਚਾਹੁੰਦਾ ਸੀ ਕਿ ਅੰਦੋਲਨ ਕਰਨਾ ਇਹਨਾਂ ਦਾ ਪੂਰਾ ਹੱਕ ਹੈ, ਬਟ ਉਹ ਸ਼ਾਂਤੀ ਨਾਲ। ਕਿਸੇ ਵੀ ਇਹਨਾਂ ਦੇ ਲੀਡਰ ਨੇ ਇਹ ਰਿਕੁਐਸਟ ਨਹੀਂ ਕੀਤੀ ਕਿ ਤੁਸੀਂ ਜਿਹੜੀ ਇਹ ਹਿੰਸਾ ਛੱਡ ਦਿਓ। ਇਹ ਜਿਹੜਾ ਐਕਟ ਹੈ ਪੂਰੀ ਤਰ੍ਹਾਂ ਸੇ 2016 ਦੇ ਆਇਆ ਹੈ, ਉਹ ਕਿਹੜੇ ਦਿਖਾਈ ਹੋਣੀ ਦਿਖਾ ਦਿਓ, ਆਹ ਹੋਣੀ ਕੋਲ ਸਾਹਿਬ ਉਹ ਜਿੱਥੇ ਜਿੱਥੇ ਭਾਰਤ ਦੇ ਟੁਕੜੇ ਹੋ ਉੱਥੇ ਉਹਨਾਂ ਦਾ ਯੋਰਾ ਜਾ ਕੇ रोस मुजहरे भी हो रहे हैं, एक सूबे नहीं हो रहे, बहुत सूबे हो रहे हैं, यूनिवर्सिटी तक पहुंच गया। सवाल है खालिद साहब, सरकार इतनी कॉन्फिडेंट किवें? देखो इदां हैगा, मेजोरिटी होना एक होर चीज है, लेकिन मेजोरिटी लेके सारे नू नाल लेके चलना एक दूसरी चीज है। मेजोरिटी दे प्रणब मुखर्जी ने कमेंट कीता, अगर कोई व्यक्ति, अगर कोई भी पॉलिटिकल पार्टी ये सोचती है कि मेजोरिटी लेके असी हुण डिक्टेटरशिप ले सकते हैं, वो डेमोक्रेसी दे विरुद्ध है, लोगों के इंटरस्ट के विरुद्ध है, और लोगों का नैचुरली है उन्होंने खिलाफ खड़े होने नहीं। ये बिल्कुल मेजोरिटेरियन जी है डिक्टेटरशिप की लड़ाई है, और दूसरे पास लोक हित है, और डेमोक्रेसी साडा संविधान है, साडा वो चीज़ है जिहड़ा बेसिक स्ट्रक्चर है, अगर वो किते भी ना किते हिट होएगा तो लोग उठ के खड़े होंगे। जो चीज आप देख चलो, बहुत धन्यवाद। देखो मेरे को वक्त नहीं, वक्त नहीं है। मागड़ साहब थोड़ा बहुत धन्यवाद, खाली साहब थोड़ा बहुत धन्यवाद, सनवारे साहब थोड़ा बहुत धन्यवाद, नीना मित्तल थोड़ा बहुत धन्यवाद, राजीव दारा थोड़ा बहुत धन्यवाद। तुम सारे के कमेंट्स सुने हैं, इन्होंने कमेंट्स के विचाले एक लाइन बड़ी उठ के आई है कि देश का करैक्टर है जिहड़ा उसनू बचाने की जरूरत है, कि देश का करैक्टर जो बचाना है तो तुहानू सानू आपका किरदार भी बचाना पवेगा। रोस मुजहरे करो, पर उस मुताबक करो जो सानू संविधान ने दिता है, जो साढ़े संविधान खाके गए उस मुताबक करो, हिंसक ना होवो। ये मंच भी तुहानू वार बार अपील करता है, पर सियासतदाना दे बयानों तो जरा बच के तुसी रोस मुजहरे करया करो, क्योंकि सियासतदान हो सकता है इन्हां सब दे विचाले अपनी वोट बैंक की पॉलिटिक्स ना देखते पे होन, ये भी ध्यान रखियो। हालांकि सारे सियासतदानों ते असीं उंगल नहीं चक रहे, पर जिहड़े सियासतदान इन्हां मुद्दिआं ते ज़्यादा गर्म नज़र आ रहे हैं, उन्हां दी गर्मी दे विच ये जरूर देख लियो कि वो सियासतदान असल च चाहुंदे की है। बहुत धन्यवाद।